ਹਾਂਜੀ, ਰੇਡੀਓ ਹਾਂਜੀ 1674 M ਤੁਸੀਂ ਇਸ ਵਕਤ ਟਿਊਨ ਇਨ ਕਰ ਚੁੱਕੇ ਹੋ। ਦਿਸ ਇਜ਼ ਯੂਰ ਆਪਣਾ ਆਰਜੇ ਪੁਨੀਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਲਾਈਵ ਸ਼ੋ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ 14 ਫਰਵਰੀ 2024। ਇਟਸ ਵੈਲੈਂਟਾਈਨਸ। ਸੋ ਵੈਲੈਂਟਾਈਨਸ ਡੇ ਵਾਲੇ ਦਿਨ ਵੀ ਸਾਨੂੰ ਚੈਨ ਨਹੀਂ ਹੈ, ਕੋਈ ਨਹੀਂ। ਨਾਲ ਸਾਡੇ ਬਾਂਸਲ ਇਮੀਗ੍ਰੇਸ਼ਨ ਤੋਂ ਅਜੇ ਬਾਂਸਲ ਜੀ ਆ ਚੁੱਕੇ ਨੇ। ਤੁਹਾਡੇ ਵੈਲੈਂਟਾਈਨਸ ਨੂੰ, ਅਗਰ ਤੁਹਾਡਾ ਕੋਈ ਵੈਲੈਂਟਾਈਨ ਹੈ ਜੋ ਅਜੇ ਇੰਡੀਆ ਹੈ ਜਾਂ ਫਿਰ ਇੱਥੇ ਹੈ ਜਾਂ ਕੋਈ ਵੀ ਚੱਲ ਰਿਹਾ, ਉਹਨਾਂ ਨੂੰ ਪੱਕੇ ਤੌਰ ਦੇ ਉੱਤੇ ਇੱਥੇ ਤੁਹਾਡੇ ਨਾਲ ਜੋੜਨ ਦਾ, वैलेंटाइन डे ਨੂੰ ਰਿਸ਼ਤੇਦਾਰੀ ਚ ਬਦਲਣ ਲਈ। ਹਾਂਜੀ, मैं हम ये दोस्ती अब रिश्तेदारी में बदलना चाहते हैं। ਸੋ ਇਮੀਗ੍ਰੇਸ਼ਨ ਇਨਫੋ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਰਿਪੀਟ ਬ੍ਰੌਡਕਾਸਟ 'ਚ ਸੁਣ ਰਹੇ ਹੋ ਤਾਂ ਐਡਜਸਟ ਥੋੜਾ ਜਿਹਾ ਸਮਾਂ ਕਰ ਲਿਓ, ਲੇਕਿਨ ਫਿਲਹਾਲ ਅਸੀਂ ਲਾਈਵ ਹਾਂ 14 ਫਰਵਰੀ 2024 ਸ਼ਾਮ ਦੇ 7 ਵੱਜ ਚੁੱਕੇ ਨੇ। ਥੋੜਾ ਜਿਹਾ ਲੇਟ ਆ, ਲੇਕਿਨ ਦੇਰ ਆਏ ਦਰੁਸਤ ਆਏ। ਸੋ ਅਜੇ ਬਾਜੀ ਸਵਾਗਤ ਹੈ, ਕੀ ਹਾਲ ਚਾਲ ਨੇ? ਬਹੁਤ ਵਧੀਆ ਮਨੀਤ ਭਾਜੀ, ਤੁਸੀਂ ਸੁਣਾਓ ਜੀ, ਤੁਹਾਡੇ ਕਿੱਦਾਂ ਹਾਲ ਚਾਲ ਹੈ ਜੀ? ਥੋੜਾ ਜਿਹਾ ਦਿਨ ਰੁਝੇ ਵਾਲਾ ਬਿਜ਼ੀ ਰਿਹਾ ਹੋਏਗਾ ਜੀ? ਹਾਂਜੀ, ਬਿਜ਼ੀ ਰਿਹਾ, ਬਿਲਕੁਲ ਜੀ, ਬਿਲਕੁਲ। ਹੋਰ ਵੀ ਬਿਜ਼ੀ ਹੋਊਗਾ? ਨਹੀਂ, ਜੇ ਬਿਜ਼ੀ ਕਰਨਾ ਹੁੰਦਾ ਤੁਸੀਂ ਰੇਡੀਓ ਤੇ ਨਹੀਂ, ਫਿਰ ਛੁੱਟੀ ਲੈਣੀ ਸੀ। ਨਹੀਂ, ਛੁੱਟੀ ਨਹੀਂ ਕਰ ਸਕਦੇ ਪੁਨੀਤ ਜੀ ਤੁਸੀਂ ਹਜੇ ਤੱਕ। ਸਾਡੇ ਵਾਸਤੇ ਸਭ ਤੋਂ ਵੱਡਾ ਤਿਉਹਾਰ ਵੈਲੈਂਟਾਈਨ ਨਹੀਂ, ਪਿਆਰ ਤਾਂ ਸਾਰੇ ਦਿਨ ਹੀ ਹੈ ਨਾ। ਕੀ ਇੱਕ ਬਹੁਤ ਵਧੀਆ ਲਾਈਨਸ ਨੇ, ਮੈਨੂੰ ਸ਼ਾਇਦ ਯਾਦ ਆ ਜਾਣ। ਲੋਕਾਂ ਲਈ ਆਉਂਦਾ ਸਾਲ ਪਿੱਛੋਂ, ਮੇਰਾ ਰੋਜ਼ ਬਣੇ ਤਿਉਹਾਰ। ਉਹ ਇਹ ਗਾਣਾ ਸੀ ਨਾ ਬੜਾ ਵਧੀਆ, ਸਰਤਾਜ ਦਾ ਗਾਣਾ ਹੈ, ਉਹਦੇ ਵਿੱਚ ਹਾਂ। ਫਿਲਹਾਲ ਹਵਾਵਾਂ ਰੁਮਕਦੀਆਂ। ਯੈਸ, ਫਿਲਹਾਲ ਹਵਾਵਾਂ ਲਮਕਦੀਆਂ ਰੁਮਕਦੀਆਂ। ਅੱਛਾ, ਸੋ ਕੀ ਆਸਟ੍ਰੇਲੀਅਨ ਇਮੀਗ੍ਰੇਸ਼ਨ ਵਾਲਿਆਂ ਨੇ ਕੌਣ ਲਮਕਾਏ ਹੋਏ ਨੇ? ਕੀ ਚੱਲ ਰਿਹਾ? ਕੋਈ ਨਵੀਆਂ ਅਪਡੇਟਸ? ਕਦੋਂ ਜਿਨ੍ਹਾਂ ਦੀਆਂ ਫਾਈਲਾਂ ਪਈਆਂ ਹੋਈਆਂ ਨੇ ਪਿਛਲੇ ਸਾਲ ਦੀਆਂ, ਕਦੋਂ ਵੀਜ਼ੇ ਆ ਰਹੇ ਨੇ ਉਹਨਾਂ ਦੇ? ਸਹੀ ਗੱਲ ਆਪਣੀ ਜੀ, ਆਈ ਥਿੰਕ ਇਹ ਤਾਂ ਗੱਲ ਠੀਕ ਹੈ। ਸਰਤਾਜ ਨੇ ਹਵਾਵਾਂ ਤਾਂ ਵੀ ਲਮਕਾਈਆਂ, ਪਰ ਆਸਟ੍ਰੇਲੀਆ ਵਾਲਿਆਂ ਨੇ ਵੀਜ਼ੇ ਵਾਲੇ ਜ਼ਰੂਰ ਲਮਕਾ ਦਿੰਦੇ ਨੇ ਜੀ। ਇਹ ਪਹਿਲਾਂ ਵੱਡੀਆਂ ਗੱਲਾਂ ਕਰਦੇ ਨੇ, ਰਿਜ਼ਲਟ ਦੇਵਾਂਗੇ, ਇਹ ਦੇਵਾਂਗੇ, ਉਹ ਦੇਵਾਂਗੇ ਜੀ, ਤੇ ਫਿਰ ਬਾਅਦ ਚ ਲਮਕਾ ਦਿੰਦੇ ਨੇ ਜੀ। ਪਰ ਪਿਛਲੇ ਸਾਲ ਦੇ ਜਿਨ੍ਹਾਂ ਦੇ ਇਨਵੀਟੇਸ਼ਨ ਆਏ ਨੇ, ਤੁਹਾਡਾ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦੇ ਇਨਵੀਟੇਸ਼ਨ ਡੇ ਬਾਏ ਡੇ ਆ ਹੀ ਰਹੇ ਨੇ ਜੀ। ਉਮੀਦ ਕਰਦੇ ਨੇ ਜਿਹੜੇ ਮਾੜੇ ਮੋਟੇ ਰਹਿ ਗਏ ਨੇ ਹਫ਼ਤੇ 10 ਦਿਨ ਚ, ਉਹਨਾਂ ਦੇ ਵੀ ਆ ਜਾਣਗੇ ਜੀ। ਸੋ ਚਲੋ, ਸਰਤਾਜ ਜੀ ਦੀ ਗੱਲ ਹੋਈ, ਉਹ ਤਾਂ ਆ ਹੀ ਰਹਿੰਦੇ। ਸੋ ਇੱਧਰ ਕੀ ਅਪਡੇਟ ਕੀ ਆਈ ਹੈ ਨਵੀਂ? ਕੀ ਕੁਝ ਹਾਂਜੀ ਅਪਡੇਟ ਦੇਖੋ ਆਈ ਸੀ ਤਾਂ ਹੁਣ ਇਮੀਗ੍ਰੇਸ਼ਨ ਮਿਨਿਸਟਰ ਦੀ ਗੱਲ ਕਰੀਏ ਜੀ ਤਾਂ they've been contradicting itself। ਹੁਣ ਜੋ ਕੰਟਰੈਡਿਕਟ ਕਰੀ ਜਾ ਰਹੇ ਨੇ ਜੀ। ਤਾਂ ਜਿਵੇਂ ਹੁਣੀ ਆਪਾਂ ਥੋੜੀ ਦੇਰ ਪਹਿਲਾਂ ਗੱਲ ਕੀਤੀ ਸੀ ਪੁਨੀਤ ਜੀ, ਥੋੜਾ ਯਾਦ ਹੋਊਗਾ, 476 ਵੀਜ਼ਾ ਸੀਗਾ ਜਿਹੜਾ ਇੰਡੀਆ ਤੋਂ ਜਾਂ ਪੂਰੇ ਵਰਲਡ ਤੋਂ ਜਿਹੜੇ ਇੰਜੀਨੀਅਰਿੰਗ ਗ੍ਰੈਜੂਏਟਸ ਨੇ ਉਹ ਆ ਸਕਦੇ ਨੇ ਜੀ, ਉਹਨੂੰ ਕੈਪ ਕਰ ਦਿੱਤਾ ਗਿਆ ਸੀਗਾ। ਤੇ ਜਿੰਨੀਆਂ ਫਾਈਲਾਂ ਪੈਂਡਿੰਗ ਸੀਗੀਆਂ ਉਹਨਾਂ ਨੂੰ ਪੈਂਡਿੰਗ ਰੱਖਣਗੇ, ਜੁਲਾਈ ਤੋਂ ਬਾਅਦ ਪ੍ਰੋਸੈਸ ਕਰਨ ਦੀ ਬਜਾਏ ਸੀਜ਼ ਕਰਕੇ ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਗਏ ਸੀਗੇ ਜੀ। ਤੇ ਨਾਲ ਹੀ ਹੁਣ ਕੱਲ ਇਮੀਗ੍ਰੇਸ਼ਨ ਮਿਨਿਸਟਰ ਦੀ ਅਪਡੇਟ ਆਈ ਹੈ ਜੀ, ਜਿਹੜਾ ਇੰਡੀਆ ਦੇ ਨਾਲ ਉਹ ਮੇਟਸ ਵੀਜ਼ਾ ਸ਼ੁਰੂ ਕਰਨ ਜਾ ਰਹੇ ਨੇ ਜੀ। ਮੇਟਸ ਵੀਜ਼ਾ ਮਤਲਬ ਹੈ ਵੀ ਇੰਡੀਆ ਤੋਂ ਜਿਹੜੇ ਫਰੈਸ਼ ਗ੍ਰੈਜੂਏਟ ਨੇ, ਟੈਲੈਂਟਡ ਗ੍ਰੈਜੂਏਟ ਨੇ, ਉਹਨਾਂ ਨੂੰ 3000 ਬੰਦਿਆਂ ਨੂੰ, 100 ਕਰੋੜ ਦੇ ਵਿੱਚੋਂ 3000 ਬੰਦੇ ਨੂੰ ਇਹਨਾਂ ਨੇ ਵੀਜ਼ਾ ਦੇਣਾ ਜੀ, ਜਿਹੜੇ ਕਿ ਡਿਫਰੈਂਟ ਫੀਲਡ ਵਿੱਚ ਹੋਣਗੇ, ਜਿਹਦੇ ਵਿੱਚ ਹੈਗੀ ਆ ਰੀਨਿਊਏਬਲ ਐਨਰਜੀ, ਮਾਈਨਿੰਗ, ਇਨਫੋਰਮੇਸ਼ਨ ਕਮਿਊਨੀਕੇਸ਼ਨ ਟੈਕਨੋਲੋਜੀ, ਆਰਟੀਫਿਸ਼ੀਅਲ ਇੰਟੈਲੀਜੈਂਸ, ਫਾਈਨੈਂਸ਼ੀਅਲ ਟੈਕਨੋਲੋਜੀ ਐਂਡ ਐਗਰੀਕਲਚਰ ਟੈਕਨੋਲੋਜੀ। ਜਿਹੜੇ ਇਹਨਾਂ ਸੈਕਟਰਾਂ ਦੇ ਵਿੱਚ ਗ੍ਰੈਜੂਏਟਸ ਹੋਣਗੇ, ਉਹਨਾਂ ਤੋਂ ਟੋਟਲ ਸਾਲ ਦੇ ਵਿੱਚ 3000 ਬੰਦੇ ਨੂੰ ਵੀਜ਼ਾ ਦਿੱਤਾ ਜਾਊਗਾ ਜੀ। ਤੇ ਵੀਜ਼ੇ ਦਾ ਨਾਮ ਰੱਖਿਆ ਜਾਊਗਾ ਮੇਟਸ ਵੀਜ਼ਾ। ਓਕੇ, ਤਾਂ ਇੱਕ ਪਾਸੇ 476 ਬੰਦ ਕਰਤਾ ਤੇ ਦੂਜੇ ਪਾਸੇ ਇਹਨਾਂ ਨੇ ਮੇਟਸ ਵੀਜ਼ਾ ਖੋਲ ਰਹੇ ਨੇ। ਕਦੋਂ ਖੁੱਲੂਗਾ ਇਹਦੇ ਬਾਰੇ ਹਜੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਪਰ ਜਲਦੀ ਹੀ ਉਮੀਦ ਆ ਜੀ ਕਿ ਦਾ ਫਰੇਮਵਰਕ ਆ ਜਾਊਗਾ ਤੇ ਓਪਨ ਹੋ ਜਾਵੇਗਾ ਜੀ। ਤੇ 12 ਫਰਵਰੀ 2024 ਤੋਂ ਕੈਂਬਰਿਜ ਐਡਵਾਂਸ ਇੰਗਲਿਸ਼ ਜਿਹੜਾ ਰਿਟਨ ਟੈਕਸਟ ਆ, ਜਿਹੜਾ ਹੱਥ ਨਾਲ ਪੈਨ ਪੇਪਰ ਵਾਲਾ ਪੇਪਰ ਆ ਜੀ, ਸਿਰਫ ਉਹਦਾ ਰਿਜ਼ਲਟ ਹੀ ਮੰਨਿਆ ਜਾਊਗਾ ਕੰਪਿਊਟਰ ਬੇਸ ਦੇ ਵਿੱਚ। ਕਿਉਂਕਿ ਜਿਵੇਂ ਕਿ ਰਿਊਮਰਸ ਆ ਰਹੇ ਸੀਗੇ, ਜਾਂ ਮੇਰੇ ਖਿਆਲ ਰਿਊਮਰਸ ਵੀ ਨਹੀਂ ਹੋਣਗੇ, ਕਿ ਬਹੁਤ ਜ਼ਿਆਦਾ ਘਪਲਾਬਾਜ਼ੀ ਹਾਈ ਲੈਵਲ ਤੇ ਹੋ ਰਹੀ ਸੀ, ਤਾਂ ਉਹਨੂੰ ਮਤਲਬ ਕਿ ਇਹ ਕੰਸੀਡਰ ਨਹੀਂ ਕਰਨ, ਮਤਲਬ ਕਿ ਇਹਦੇ ਕਰਕੇ ਉਹਨੂੰ ਬੰਦ ਕਰ ਦਿੱਤਾ। ਟੋਫਲ ਦਾ ਵੀ ਇਹੀ ਹੋਇਆ ਜੀ, ਟੋਫਲ ਨੂੰ ਵੀ ਇੰਟੀਗ੍ਰਿਟੀ ਇਸ਼ੂਜ਼ ਕਰਕੇ ਬੰਦ ਕੀਤਾ ਤੇ ਕੈਂਬਰਿਜ ਨੂੰ ਵੀ ਕਰ ਦਿੱਤਾ। ਪਰ ਪੇਪਰ ਜਿਹੜਾ ਕੈਂਬਰਿਜ ਐਡਵਾਂਸ ਇੰਗਲਿਸ਼ ਉਹ ਪੇਪਰ ਹਜੇ ਵੀ ਅਸੈਪਟੇਬਲ ਹੋਊਗਾ ਜੀ। ਸੌਰੀ ਮੈਂ ਰੋਕ ਰਿਹਾ, ਇਹ ਜਿਹੜੀ ਅਪਡੇਟ ਹੈ, ਇਹ ਕੌਣ ਐਕਸੈਪਟ, ਕੌਣ ਕਿਹੜੀਆਂ ਯੂਨੀਆਂ ਜਾਂ ਕਿਹੜੀਆਂ ਯੂਨੀਜ਼ ਕਰਦੀਆਂ ਨੇ, ਕੈਂਬਰਿਜ ਜਾਂ ਟੋਫਲ, ਜਾਂ ਫਿਰ ਹਰ ਕੋਈ ਕਰ ਸਕਦਾ ਜਿਵੇਂ ਆਇਲਸ ਪੀਟੀ ਹੈ? ਓਕੇ ਜੀ, ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ ਜੀ, ਇਹ ਗੱਲ ਕਰ ਰਹੇ ਡਿਪਾਰਟਮੈਂਟ ਆਫ ਇਮੀਗ੍ਰੇਸ਼ਨ ਦੀ ਜੀ, ਕਿਸੇ ਵੀ ਵੀਜ਼ਾ ਪਰਪਸ ਦੇ ਲਈ। ਓਕੇ, ਐਡਮਿਸ਼ਨ ਦੇ ਲਈ ਯੂਨੀਵਰਸਿਟੀਆਂ ਔਨ ਦੇਅਰ ਓਨ ਨੇ ਜੀ, ਉਹਨਾਂ ਨੇ ਆਪਣੇ ਹੀ ਸਿਸਟਮ ਬਣਾਏ ਹੋਏ ਨੇ। ਦੇ ਮੇ ਐਕਸੈਪਟ, ਦੇ ਮੇ ਨੋਟ ਐਕਸੈਪਟ, ਮਤਲਬ ਕਿ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ। ਪਾਰਟਿਕੂਲਰਲੀ ਕਈਆਂ ਦੇ ਆਪਣੇ ਇੰਗਲਿਸ਼ ਟੈਸਟ ਵੀ ਨੇ ਜੀ, ਪਲੇਸਮੈਂਟ ਟੈਸਟ ਨੇ, ਤੇ ਦੇ ਡੋਂਟ ਗੋ ਥਰੂ ਦੇਅਰ ਪ੍ਰੋਸੈਸ। ਇਹ ਸਿਰਫ ਜੇ ਵੀਜ਼ੇ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਕੋਈ PR ਆ, ਚਾਹੇ TR ਆ, 476 ਆ, ਮਤਲਬ ਕਿ 189 ਆ, ਕੋਈ ਵੀ ਵੀਜ਼ਾ ਦਾ ਉਹਨਾਂ ਦੇ ਲਈ ਜਿਹੜੇ ਵੀਜ਼ੇ ਜਿਹੜੇ ਇੰਗਲਿਸ਼ ਟੈਸਟ ਨੇ, ਕਿਹੜੇ ਅਸੈਪਟੇਬਲ ਨੇ, ਕਿਹੜੇ ਨਹੀਂ ਹੈਗੇ ਜੀ।
ਉਸ ਤੋਂ ਬਾਅਦ ਆ ਜੀ ਅਮੈਂਡਮੈਂਟ ਇਨ ਸਟਰੈਂਥਨਿੰਗ ਐਮਪਲੋਇਰ ਕੰਪਲਾਇੰਸ ਬਿਲ 2023। ਤਾਂ ਬੇਸਿਕਲੀ ਇਹ 1 ਜੁਲਾਈ ਤੋਂ ਸ਼ੁਰੂ ਹੋ ਜਾਏਗਾ ਜੀ। ਇਹਦੇ ਵਿੱਚ ਜਿਹੜੇ ਵੀ ਆਪਣੇ ਇੰਪਲੋਇਰ ਨੇ ਟੈਂਪਰੇਰੀ ਵੀ ਵਰਕਰਾਂ ਨੂੰ ਹਰਾਸ ਕਰਦੇ ਨੇ, ਹੁਣ ਦੇਖੋ ਹੁਣ ਤੱਕ ਜੀ ਆਪਾਂ ਗੱਲ ਕਿ ਇੰਪਲੋਇਰ ਦਾ ਟਾਈਮ ਸੀ, ਮੇਰੇ ਖਿਆਲ ਨਾਲ ਹੁਣ ਵਰਕਰਾਂ ਦਾ ਟਾਈਮ ਆ ਜਾਊਗਾ ਕੰਪਨੀ 'ਚ। ਓਕੇ, ਤਾਂ ਜਿਹੜੇ ਵੀ ਹਰਾਸ ਕਰਦੇ ਨੇ ਉਹਨਾਂ ਨੂੰ ਜੇਲ੍ਹ ਟਾਈਮ ਵੀ ਹੋ ਸਕਦਾ, ਪੈਨਲਟੀ ਵੀ 3 ਗੁਣਾ ਕਰ ਦਿੱਤੀ ਜਾ ਸਕਦੀ ਹੈ ਜੀ, ਤੇ ਉਹਨਾਂ ਨੂੰ ਫਰਦਰ ਬੈਨ ਵੀ ਕੀਤਾ ਜਾ ਸਕਦਾ ਕਿ ਟੈਂਪਰੇਰੀ ਵਰਕਰ ਨੂੰ ਹਾਇਰ ਨਾ ਕਰ ਸਕਣ। ਤਾਂ ਜਿਹੜੇ ਟੈਂਪਰੇਰੀ ਵੀਜ਼ਾ ਹੋਲਡਰ ਨੇ ਉਹਦੀ ਐਕਸਪਲੋਇਟੇਸ਼ਨ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਦੂਜੇ ਪਾਸੇ ਕਿ ਟੈਂਪਰੇਰੀ ਵਰਕਰਾਂ ਨੂੰ ਹੀ ਖਤਮ ਕਰ ਰਹੇ ਨੇ, ਗਰੀਬੀ ਨਾ ਹਟਾਓ, ਗਰੀਬੀ ਹਟਾ ਦੋ ਜੀ। ਤੇ ਵੈਸਟਰਨ ਆਸਟ੍ਰੇਲੀਆ ਨੇ ਜੀ ਆਪਣੇ ਦਰਵਾਜ਼ੇ ਬੰਦ ਕਰ ਦਿੱਤੇ ਨੇ ਜੀ। ਉਹ ਕਹਿੰਦੇ ਵੀ ਸਾਡਾ ਜਿਹੜਾ ਜਿੰਨੇ ਐਲੋਕੇਸ਼ਨ ਸੀ ਉਹਨੇ ਅਸੀਂ ਪੂਰੇ ਕਰ ਲੈਣੇ। ਖੈਰ ਪੂਰੇ ਤਾਂ ਨਹੀਂ ਕਹੂੰਗਾ, 2-3 ਗੁਣਾ ਵੱਧ ਹੀ ਕਰ ਲੈਣੇ ਜੀ ਇਹਨਾਂ ਨੇ ਇਨਵਾਈਟ। ਤੇ ਹੁਣ ਇਹਨਾਂ ਨੇ ਆਫੀਸ਼ੀਅਲੀ ਬੰਦ ਕਰ ਦਿੱਤਾ ਜੀ ਪ੍ਰੋਗਰਾਮ। ਤੇ ਉਸ ਤੋਂ ਬਾਅਦ ਜੀ ਆਪਣਾ ਕੈਨਬਰਾ ਦੀ ਜਿਹੜਾ ਨਵਾਂ ਅਗਲਾ ਰਾਊਂਡ ਆ ਰਿਹਾ ਜੀ 19 ਫਰਵਰੀ 2024 ਨੂੰ। ਉਹਨਾਂ ਕੋਲ 190 ਦੀਆਂ 187 ਸੀਟਾਂ ਤੇ 491 ਦੀਆਂ 218 ਸੀਟਾਂ ਪੈਂਡਿੰਗ ਨੇ ਜੀ। ਓਕੇ, ਤਾਂ ਮੇਰੇ ਕੋਲ ਅੱਜ ਲਈ ਬਸ ਇਹੀ ਅਪਡੇਟ ਸੀ ਜੀ। ਮੇਟਸ ਵੀਜ਼ਾ, ਵੈਸਟਰਨ ਆਸਟ੍ਰੇਲੀਆ, ਕੈਨਬਰਾ ਤੇ ਜੀ। ਸੋ ਇਹ ਅਪਡੇਟ ਨੇ ਇਸ ਦੇ ਨਾਲ ਦੱਸ ਦਈਏ ਕਿ ਤੁਸੀਂ ਲਾਈਵ ਸ਼ੋ ਸੁਣ ਰਹੇ ਹੋ ਇਸ ਵਕਤ, ਤੇ ਨਾਲ ਦੀ ਨਾਲ ਅਗਰ ਦੇਖ ਵੀ ਰਹੇ ਹੋ ਤਾਂ ਜ਼ਰੂਰ ਅਗਰ ਤੁਹਾਡੇ ਕੋਈ ਸਵਾਲ ਹੋਣਗੇ ਤਾਂ ਚੱਲਦੀ ਲਾਈਵ ਵੀਡੀਓ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਵਾਲ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੇ ਰੇਡੀਓ ਹਾਂਜੀ ਦੇ ਫੇਸਬੁੱਕ ਪੇਜ ਦੇ ਉੱਤੇ ਮੈਸੇਂਜਰ ਦੇ ਵਿੱਚ ਜਾ ਕੇ ਵੀ ਆਪਣੇ ਸਵਾਲ ਰੱਖ ਸਕਦੇ ਹੋ, ਕੋਈ ਵੀ ਤੁਹਾਡੇ ਵੀਜ਼ਾਸ ਦੇ ਨਾਲ ਰਿਲੇਟਡ ਹੋਵੇ, ਤੇ ਜਾਂ ਫਿਰ ਸਾਡੇ ਸਟੂਡੀਓ WhatsApp ਨੰਬਰ 0447171674 ਦੇ ਉੱਤੇ ਵੀ। ਸੋ ਜ਼ਿਆਦਾ ਜਿੰਨੀਆਂ ਵੀ ਜਾਣਕਾਰੀਆਂ ਸਾਡੇ ਕੰਟੈਕਟ ਨੰਬਰ ਚਾਹੀਦੇ ਨੇ ਵੈਬਸਾਈਟ ਦੇ ਉੱਤੇ ਤੁਹਾਨੂੰ ਮਿਲ ਜਾਣਗੇ, ਸਾਡੀ ਵੈਬਸਾਈਟ ਤੇ ਜਾ ਸਕਦੇ ਹੋ। ਇਸ ਤੋਂ ਬਾਅਦ ਅਪਾਇੰਟਮੈਂਟ ਬੁੱਕ ਕਰਾਣੀ ਹੋਵੇ ਬਾਂਸਲ ਇਮੀਗ੍ਰੇਸ਼ਨ ਦੇ ਨਾਲ ਤਾਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਵੀ ਜਾ ਸਕਦੇ ਹੋ। ਸੋ ਇਹਨਾਂ ਦੇ ਕੰਟੈਕਟ ਨੰਬਰ ਵੀ ਉੱਥੇ ਤੁਹਾਨੂੰ ਮਿਲ ਜਾਣਗੇ। ਸੋ ਅੱਜ ਜਿਵੇਂ ਤੁਸੀਂ ਅਗਰ ਲਾਈਵ ਵੀਡੀਓ ਇਸ ਵਕਤ ਦੇਖ ਰਹੇ ਹੋ, ਸਕਰੀਨ ਤੇ ਦੇਖ ਪਾ ਰਹੇ ਹੋ, ਮੈਰਿਜ ਵਰਸਸ ਡਿਫੈਕਟੋ ਅੱਜ ਦਾ ਟੌਪਿਕ ਹੈ। ਉਹਦੀ ਫੋਟੋ ਵੀ ਨਾਲ ਚੱਲ ਰਹੀ ਹੈ। ਸੋ ਅਜੇ ਭਾਜੀ ਕੀ ਡਿਫਰੈਂਸ ਹੈ ਦੋਨਾਂ ਚੀਜ਼ਾਂ ਦੇ ਵਿੱਚ, ਮੈਰਿਜ ਵਰਸਸ ਡਿਫੈਕਟੋ? ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹਾਂਗਾ। ਦੇਖੋ ਜੀ, ਡਿਫੈਕਟੋ ਤੇ ਮੈਰਿਜ ਬੇਸਿਕਲੀ ਯੂਨੀਅਨ ਆਫ ਟੂ ਸੋਲਸ ਆ ਜੀ ਵਿਦ ਦਾ ਐਕਸਕਲੂਜਨ ਆਫ ਆਲ ਅਦਰਸ। ਹਾਂਜੀ, ਮੀਮ ਯਾਦ ਆ ਗਿਆ ਆਏ ਲਾਈਕ ਸਿੰਪਲ ਲੈਂਗੁਏਜ ਦੇ ਵਿੱਚ ਆ ਕਿ ਜਦੋਂ ਦੋ ਮਤਲਬ ਕਿ ਹੁੰਦਾ, ਮੁੰਡਾ ਕੁੜੀ ਵੀ ਨਹੀਂ ਕਹਿ ਸਕਦੇ ਜੀ ਅੱਜ ਕੱਲ੍ਹ, ਤਾਂ ਸਾਰਾ ਕੁਝ ਹੀ ਪੋਸੀਬਲ ਹੈ। ਮੁੰਡਾ ਕੁੜੀ, ਮੁੰਡਾ ਕੁੜੀ ਜਾਂ XYZ, ਚਲੋ। ਤਾਂ ਦੋ ਜਿਹੜੇ ਕਿ ਆਪਸ ਦੇ ਵਿੱਚ ਮਤਲਬ ਕਿ ਰਿਲੇਸ਼ਨਸ਼ਿਪ ਵਿੱਚ ਨੇ ਜੀ ਵਿਦ ਐਕਸਕਲੂਜਨ ਆਫ ਆਲ ਅਦਰਸ, ਮਤਲਬ ਕਿ ਮਿਊਚੁਅਲੀ ਐਕਸਕਲੂਸਿਵ ਰਿਲੇਸ਼ਨਸ਼ਿਪ ਹੋਣਾ ਚਾਹੀਦਾ ਜੀ। ਓਕੇ, ਠੀਕ ਹੈ ਜੀ। ਤਾਂ ਇਹ ਆਸਟ੍ਰੇਲੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀਜ਼ੇ ਲਈ ਵੀ 2 ਤਰ੍ਹਾਂ ਦਾ ਜੀ। ਮੈਰਿਜ ਨੂੰ ਜਿਵੇਂ ਸਾਰੇ ਜਾਣਦੇ ਆ ਜੀ, ਕੀ ਕਰੀਏ ਵਿਆਹੇ ਬਰੇ ਬੰਦੇ ਜੀ 12 ਸਾਲ ਹੋ ਗਏ, ਤਾਂ ਮੈਰਿਜ ਸੁਣ ਕੇ ਵੈਸੇ ਹੀ ਥੋੜਾ ਜਿਹਾ ਅਜੀਬ ਲੱਗਦਾ। ਮੈਰਿਜ ਬਾਰੇ ਸਾਰਿਆਂ ਨੂੰ ਪਤਾ, ਤਾਂ ਮੈਰਿਜ ਬਾਰੇ ਮੇਰੇ ਖਿਆਲ ਨਾਲ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਜੀ। ਪਰ ਫਿਰ ਵੀ ਜੇ ਅਸੀਂ ਰੈਗੂਲੇਸ਼ਨ ਦੀ ਗੱਲ ਕਰੀਏ, ਰੈਗੂਲੇਸ਼ਨ 1.15 ਦੇ ਵਿੱਚ ਮੈਰਿਜ ਨੂੰ ਕਿਸ ਤਰ੍ਹਾਂ ਆਪਾਂ ਡਿਪਾਰਟਮੈਂਟ ਨੂੰ ਐਕਸਪਲੇਨ ਕਰ ਸਕਦੇ ਹਾਂ, ਕਿਹੜੇ 4 ਪਿਲਰ ਨੇ, ਉਹ ਰੈਗੂਲੇਸ਼ਨ ਦੇ ਵਿੱਚ ਡਿਟੇਲ ਦੇ ਵਿੱਚ ਦੱਸਿਆ ਹੋਇਆ ਜੀ। ਓਕੇ, ਪਹਿਲਾਂ ਚਲੋ ਕਿਵੇਂ ਪ੍ਰੂਵ ਕਰਨਾ, ਮੈਰਿਜ ਦੀ ਗੱਲਬਾਤ ਕਰਦੇ ਹਾਂ ਇਸ ਭਾਸ਼ਾ ਦੇ ਤੁਹਾਡੇ ਇਮੀਗ੍ਰੇਸ਼ਨ ਦੇ। ਹਾਂਜੀ ਬਿਲਕੁਲ ਜੀ। ਤਾਂ ਰੈਗੂਲੇਸ਼ਨ 1.15 ਸਬਸੈਕਸ਼ਨ 3 ਦੇ ਵਿੱਚ ਉਹਨਾਂ ਨੇ 4 ਐਸਪੈਕਟ ਦੱਸੇ ਹੋਏ ਨੇ ਜੀ। ਫਾਈਨੈਂਸ਼ੀਅਲ ਐਸਪੈਕਟਸ ਆਫ ਦਾ ਰਿਲੇਸ਼ਨਸ਼ਿਪ, ਤੁਹਾਡੇ ਕੋਲ ਜੁਆਇੰਟ ਬੈਂਕ ਅਕਾਊਂਟ ਵਗੈਰਾ, ਤੇ ਉਸ ਤੋਂ ਬਾਅਦ ਜੀ ਨੇਚਰ ਆਫ ਹਾਊਸ ਹੋਲਡ, ਵੀ ਤੁਸੀਂ ਘਰ ਵਿੱਚ ਕਿਵੇਂ ਰਹਿੰਦੇ ਹੋ ਜੀ। ਸੋਸ਼ਲ ਐਸਪੈਕਟ, ਤੁਸੀਂ ਲੋਕਾਂ ਨੂੰ ਆਪਣਾ ਪ੍ਰੂਫ ਸ਼ੋ ਕਰਦੇ ਹੋ ਕਿ ਹਾਂ ਜੀ ਅਸੀਂ ਰਿਲੇਸ਼ਨਸ਼ਿਪ ਵਿੱਚ ਆ। ਤੇ ਨੇਚਰ ਆਫ ਕਮਿਟਮੈਂਟ ਟੂ ਈਚ ਅਦਰ। ਇਹ 4 ਪਿਲਰ ਨੇ ਜਿਹੜੇ ਮੈਰਿਜ ਨੂੰ ਇੱਕ ਡਿਫਾਈਨ ਕਰਦੇ ਨੇ। ਇੱਕ ਮੈਰਿਜ ਸਰਟੀਫਿਕੇਟ ਇਨਫ ਨਹੀਂ ਹੁੰਦਾ, ਇਹ ਜਿਹੜੀ ਰਿਕੁਆਇਰਮੈਂਟ ਹੈ ਜਦੋਂ ਪੂਰੀ ਕਰਦੇ ਹੋ, ਇੱਕ ਮੈਰਿਜ ਨੂੰ ਡਿਪਾਰਟਮੈਂਟ ਦੀ ਇਮੀਗ੍ਰੇਸ਼ਨ ਦੀ ਵੀਜ਼ੇ ਦੀ ਨਿਗਾਹ ਦੇ ਵਿੱਚ ਕੰਪਲੀਟ ਕਰ ਦਿੰਦੀ ਹੈ ਜੀ। ਤੇ ਡਿਫੈਕਟੋ ਦੇ ਵਿੱਚ ਕੀ ਹੈ ਜੀ? ਡਿਫੈਕਟੋ ਦੇ ਵਿੱਚ ਵੀ 4 ਪਿਲਰ ਤੁਹਾਨੂੰ ਪ੍ਰੂਵ ਕਰਨੇ ਹੀ ਪੈਂਦੇ ਨੇ ਜੀ। ਪਰ ਇਹਦੀ ਜਿਹੜੀ ਲੀਗਲ ਰਿਕੁਆਇਰਮੈਂਟ ਹੈ, ਜਿਹੜਾ ਲੀਗਲ ਫਰੇਮਵਰਕ ਆ, ਥੋੜਾ ਜਿਹਾ ਡਿਫਰੈਂਟ ਆ ਜੀ। ਜਦੋਂ ਬੰਦਾ ਮੈਰਿਡ ਹੋ ਜਾਂਦਾ ਜੀ, ਤਾਂ ਮੈਰਿਡ ਤੋਂ ਸੈਪਰੇਸ਼ਨ ਦਾ ਪ੍ਰੋਸੈਸ ਹੈ ਡਿਵੋਰਸ। ਤਾਂ ਉਹਦੀ 1 ਸਾਲ ਦੀ ਸੈਪਰੇਸ਼ਨ ਚਾਹੀਦੀ ਹੈ ਜੀ। ਤੇ ਉਸ ਤੋਂ ਬਾਅਦ ਮਤਲਬ ਕਿ ਤੁਸੀਂ ਕੋਰਟ ਦੇ ਥਰੂ ਹੀ ਡਿਵੋਰਸ ਲੈ ਸਕਦੇ ਹੋ ਜੀ। ਮੈਰਿਜ ਤੁਸੀਂ ਆਪ ਕਰਾ ਸਕਦੇ ਹੋ, ਪਰ ਅੱਡ ਤੁਹਾਨੂੰ ਕੋਰਟ ਹੀ ਕਰਾਉਗੀ, ਤੁਸੀਂ ਘਰੇ ਬੈਠ ਕੇ ਅੱਡ ਨਹੀਂ ਹੋ ਸਕਦੇ। ਜਦ ਕਿ ਡਿਫੈਕਟੋ ਦੇ ਵਿੱਚ ਥੋੜਾ ਜਿਹਾ, ਜਿਵੇਂ ਕਹ ਲਓ ਟੈਕਸੀ ਤੋਂ ਬਾਅਦ ਉਬਰ ਵਾਲਾ ਕੰਮ ਹੋ ਗਿਆ, ਥੋੜਾ ਜਿਹਾ ਕੈਜੂਅਲ ਐਸਪੈਕਟ ਹੈ ਜੀ। ਇਹਦੇ ਵਿੱਚ ਤੁਸੀਂ ਡਿਫੈਕਟੋ ਰਿਲੇਸ਼ਨਸ਼ਿਪ ਵਿੱਚ ਹੋ ਸਕਦੇ ਹੋ, ਤੇ ਉਸਦੇ ਸੈਪਰੇਟ ਵੀ ਘਰੇ ਹੀ ਹੋ ਸਕਦੇ ਹੋ। ਓਕੇ, ਸੋ देयर इज नो डिवोर्स इन डिफैक्टो रिलेशनशिप, यू कैन जस्ट गॉट सेपरेटेड। ਪਰ ਜਿਹੜੀਆਂ ਲੀਗਲ ਰਿਕੁਆਇਰਮੈਂਟਾਂ ਨੇ ਜੀ, ਲੀਗਲ ਇੰਪਲੀਕੇਸ਼ਨਸ ਨੇ, ਉਹ ਸਾਰੀਆਂ ਮੈਰਿਜ ਤੇ ਡਿਫੈਕਟੋ ਦੇ ਉੱਤੇ ਇਕੁਅਲੀ ਐਪਲੀਕੇਬਲ ਹੁੰਦੀਆਂ ਨੇ ਜੀ। ਸਮਝੇ ਗੱਲ?
ਓਕੇ ਸੋ ਜਿਵੇਂ ਅਗਰ ਕੋਈ ਡਿਫੈਕਟੋ ਕੀ ਆਪਾਂ ਇਹ ਵੀ ਕਹਿ ਸਕਦੇ ਹਾਂ ਲਿਵ ਇਨ ਰਿਲੇਸ਼ਨਸ਼ਿਪ ਇਜ਼ ਡਿਫੈਕਟੋ ਰਿਲੇਸ਼ਨਸ਼ਿਪ ਜਾਂ ਫਿਰ ਨਹੀਂ? ਗੁੱਡ ਕੁਐਸਚਨ ਜੀ। ਨਹੀਂ, ਲਿਵ ਇਨ ਰਿਲੇਸ਼ਨਸ਼ਿਪ ਕੁਡ ਬੀ ਅ ਡਿਫੈਕਟੋ। ਓਕੇ, ਪਰ ਉਹ ਡਿਫੈਕਟੋ ਨੂੰ ਕਹਿ ਨਹੀਂ ਸਕਦੇ ਆਪਾਂ। ਨਹੀਂ, ਡਿਫੈਕਟੋ ਤਾਂ ਮਤਲਬ ਕਿ ਵੀ ਡਿਫੈਕਟੋ ਤੇ ਮੈਰਿਜ 'ਚ ਫਰਕ ਹੀ ਨਹੀਂ ਹੈਗਾ ਸਰ ਕੋਈ ਟੈਕਨੀਕਲੀ, ਜਸਟ ਨਾਮ ਦਾ ਫਰਕ ਆ ਜੀ। the legal requirement ਦਾ ਫਰਕ ਕਿੱਥੇ ਆਉਂਦਾ ਕਿ ਹਾਊ ਯੂ ਕੈਨ ਸੈਪਰੇਟ। ਉਸ ਤੋਂ ਇਲਾਵਾ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਮਤਲਬ ਕਿ ਵੀ ਇਫ ਯੂ ਆਰ ਨਾਟ ਕਮਿਟਡ ਦੈਨ ਯੂ ਆਰ ਨਾਟ ਇਨ ਡਿਫੈਕਟੋ। ਓਕੇ, ਜੇ ਥੋੜਾ ਕੈਜੂਅਲ ਰਿਲੇਸ਼ਨਸ਼ਿਪ ਹੈ ਇਫ ਡਿਫੈਕਟੋ ਦੇ ਵਿੱਚ ਇਹ ਵੀ ਤੁਸੀਂ ਸਿਰਫ ਫੇਰੇ ਜਾਂ ਲਾਵਾਂ ਨਹੀਂ ਲਈਆਂ। ਹਾਂਜੀ, ਠੀਕ ਹੈ ਜੀ ਗੱਲ। ਪਰ ਸਾਰਾ ਕੁਝ ਮੈਰਿਜ ਵਾਲਾ ਹੀ ਆ ਜੀ। ਜੁਆਇੰਟ ਬੈਂਕ ਅਕਾਊਂਟ ਵੀ ਆ, ਤੁਸੀਂ ਇੱਕ ਦੂਜੇ ਲਈ ਕਮਿਟਡ ਵੀ ਹੋ ਤੇ ਇਕੱਠੇ ਮਤਲਬ ਕਿ ਵੀ ਲੋਕਾਂ ਨੂੰ ਦੱਸਦੇ ਵੀ ਹੋ ਵੀ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ, ਸਾਰਾ ਕੁਝ। ਸੋ ਜਿਹੜਾ ਸਪਾਊਸ ਵੀਜ਼ਾ ਆਪਾਂ ਪਾਉਂਦੇ ਆ, ਇਮੇਜਿਨ ਅਗਰ ਮੈਂ ਕਿਸੇ ਨਾਲ ਵਿਆਹ ਹੋਇਆ ਤੇ ਮੈਂ ਉਹਦਾ ਵੀਜ਼ਾ ਪਾਉਣਾ, ਡਿਪੈਂਡੈਂਟ ਵੀਜ਼ਾ ਨਹੀਂ ਵੀਜ਼ਾ ਪਾਉਣਾ ਤਾਂ ਮੈਂ ਪਾ ਸਕਦਾ। ਅਗਰ ਮੈਂ ਕਿਸੇ ਨਾਲ ਡਿਫੈਕਟੋ ਦੇ ਵਿੱਚ ਆ, ਇਮੇਜਿਨ ਲਿਵ ਇਨ ਦੇ ਵਿੱਚ ਆ, ਸੋ ਮੈਂ ਡਿਫੈਕਟੋ ਦੇ ਵਿੱਚ ਵੀ ਉਹਦਾ ਵੀਜ਼ਾ ਪਾ ਸਕਦਾ, ਸੇਮ ਡਿਪੈਂਡੈਂਟ ਵੀਜ਼ਾ। ਬਿਲਕੁਲ, ਜੇ ਤੁਸੀਂ ਹੁਣ ਜੇ ਤੁਸੀਂ ਮੈਰਿਜ ਦੇ ਵਿੱਚ ਉਹਦਾ ਵੀਜ਼ਾ ਪਾਉਂਦੇ ਹੋ, ਹਾਂਜੀ, ਤਾਂ ਤੁਹਾਨੂੰ ਮੈਰਿਜ ਪ੍ਰੂਵ ਕਰਨੀ ਪੈਣੀ ਹੈ ਜੀ। ਠੀਕ ਹੈ, ਠੀਕ ਹੈ। ਮੈਰਿਜ ਪ੍ਰੂਵ ਕਰਨ ਲਈ ਕੀ ਦੇਣਾ, ਕੀ ਡਾਕੂਮੈਂਟ ਤੁਹਾਡੇ ਹਿਸਾਬ ਨਾਲ? ਪਹਿਲਾਂ ਮੈਰਿਜ ਕਰਾਉਣ ਵਾਲੇ ਮੈਰਿਜ ਸਰਟੀਫਿਕੇਟ, ਸਭ ਤੋਂ ਪਹਿਲੇ ਤਾਂ ਮੈਰਿਜ ਸਰਟੀਫਿਕੇਟ ਹੈ ਜੀ। ਬਿਲਕੁਲ ਜੀ। ਉਸ ਤੋਂ ਬਾਅਦ ਫਿਰ ਘਰ 'ਚ ਰਹਿਣਾ ਇਕੱਠੇ, ਆਪਣੇ ਸੋਸ਼ਲ ਮੀਡੀਆ ਅਕਾਊਂਟਸ, ਫੋਟੋਆਂ ਸ਼ੇਅਰ ਕਰ ਲੈਣਾ। ਬਿਲਕੁਲ ਬਿਲਕੁਲ, ਤੇ ਮੈਸੇਜ ਦਿਖਾ ਦਿਓ। ਹਾਂਜੀ ਹਾਂਜੀ, ਤੇ ਜ਼ਿਆਦਾ ਹੀ ਆ ਤਾਂ ਪੀਜ਼ੇ ਵਾਲਿਆਂ ਵਾਲੀ ਵੀ ਡਿਫੈਕਟੋ ਦੇ ਲਈ ਵੀ ਇਹੀ ਚੀਜ਼ਾਂ ਚਾਹੀਦੀਆਂ ਨੇ ਜੀ। ਹਾਂਜੀ, ਚਲੋ ਅੱਜ ਸਾਡੇ ਸਾਹਮਣੇ ਥੋੜਾ ਮਜ਼ਾਕ ਵਾਲਾ ਮੂਡ ਹੈ। ਹਾਂਜੀ, ਨਹੀਂ ਪਰ ਸੀਰੀਅਸਲੀ ਮਤਲਬ ਪ੍ਰੂਫ ਹੀ ਨੇ ਨਾ ਉਹ ਵੀ, ਅਗਰ ਓਵਰਆਲ ਦੇਖਿਆ ਜਾਵੇ। ਤੁਹਾਡੀ ਫੋਟੋ ਨਹੀਂ ਆ ਰਹੀ, ਮੇਰੀ ਆ ਰਹੀ ਹੈ। ਓਕੇ, ਨਹੀਂ ਵੈਸੇ ਸੀਰੀਅਸ ਤੌਰ ਤੇ ਪ੍ਰੂਫ ਤੁਸੀਂ ਸ਼ੋ ਕਰ ਲੈਂਦੇ। ਨਹੀਂ, ਦੇਖੋ ਐਟ ਦੀ ਐਂਡ ਆਫ ਦੀ ਡੇ ਬੇਸਿਕਲੀ there are few authorities। ਚਲੋ ਮੈਂ ਥੋੜਾ ਉਹਦੇ ਬਾਰੇ ਹੋਰ ਤੁਹਾਨੂੰ ਡਿਟੇਲ ਚਲਾ, it may not be relevant to everybody but it will be interesting for everybody to learn। ਜਿਵੇਂ ਉਹ ਬੀਅਰ ਬਾਈਸੈਪਸ ਵਾਲਾ ਕਹਿੰਦਾ ਹੁੰਦਾ, ਥੋੜੇ ਜਿਹੇ ਨਾ ਜਿਵੇਂ ਆਪਾਂ ਕਹਿੰਦੇ ਵੀ ਕਹਿੰਦਾ ਵੀ ਪੋਡਕਾਸਟ ਸਟਾਈਲ ਕੁਐਸਚਨਸ ਨੇ। ਹਾਂਜੀ, ਤਾਂ I will give you some podcast type information as well। ਬਟ ਉਦੋਂ ਪਹਿਲਾਂ ਜਿਹੜੀ ਤੁਸੀਂ ਜਿਵੇਂ ਕੁਐਸਚਨ ਪੁੱਛਿਆ ਡਿਫੈਕਟੋ ਦੇ ਵਿੱਚ ਵੀ ਇਹ ਸਿਮਿਲਰ ਚੀਜ਼ਾਂ ਨੇ ਜੀ, ਪਰ ਡਿਫੈਕਟੋ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਜੇ ਸਰਟੀਫਿਕੇਟ ਨਹੀਂ ਹੈਗਾ ਤਾਂ ਤੁਹਾਨੂੰ ਇਹ ਸਾਰਾ ਜਿਹੜੀਆਂ ਚੀਜ਼ਾਂ ਤੁਸੀਂ ਮੈਰਿਜ ਲਈ ਦੇਣੀਆਂ ਨੇ, ਇਹ ਤੁਹਾਨੂੰ 1 ਸਾਲ ਪੁਰਾਣੀਆਂ ਦੇਣੀਆਂ ਪੈਣਗੀਆਂ ਕਿ ਤੁਸੀਂ 1 ਸਾਲ ਤੋਂ ਏਦਾਂ ਰਹਿ ਰਹੇ ਹੋ, ਫਿਰ ਉਹ ਰਿਲੇਸ਼ਨਸ਼ਿਪ ਨੂੰ ਡਿਫੈਕਟੋ ਪ੍ਰੋਪਰ ਮੰਨਿਆ ਜਾਊਗਾ ਤੇ ਉਸ ਤੋਂ ਬਾਅਦ ਵਾਲਾ ਟਾਈਮ ਕਾਊਂਟ ਹੋਊਗਾ। ਓਕੇ, ਜਾਂ ਹੁਣ ਕੀ ਆ ਗਈ ਨਵੀਂ ਚੀਜ਼, ਜੇ ਤੁਸੀਂ ਉਹਨੂੰ ਰਜਿਸਟਰ ਕਰਵਾ ਲੈਂਦੇ ਹੋ, ਤੁਸੀਂ ਕੱਲ ਡਿਫੈਕਟੋ ਤੇ ਅੱਜ ਰਜਿਸਟਰ ਕਰਵਾ ਲਿਆ, ਲਾਈਕ ਯੂ ਗॉट ਮੈਰਿਡ, ਤਾਂ ਤੁਹਾਡਾ ਫਰੋਮ ਦੈਟ ਡੇਟ ਇਟ ਵਿਲ ਬੀ ਕਾਊਂਟਡ। ਸੋ ਜਿਹੜਾ ਤੁਸੀਂ ਇੱਕ ਵਰਡ ਪਹਿਲਾਂ ਯੂਜ਼ ਕੀਤਾ ਸੀ ਕਿ ਕੈਜੂਅਲ ਰਿਲੇਸ਼ਨਸ਼ਿਪ ਦੇ ਵਿੱਚ ਤੁਸੀਂ ਹੋ, ਉਹ ਡਿਫੈਕਟੋ ਨਹੀਂ ਗਿਣਿਆ ਜਾਣਾ। ਮਤਲਬ ਕਮਿਟਮੈਂਟ ਨਹੀਂ ਹੈਗੀ ਤੁਹਾਡੀ ਇੱਕ ਦੂਜੇ ਨਾਲ। 4 ਪਿਲਰ ਨੇ ਜੀ, ਫਾਈਨੈਂਸ਼ੀਅਲ, ਨੇਚਰ ਆਫ ਹਾਊਸਹੋਲਡ, ਸੋਸ਼ਲ ਐਸਪੈਕਟ, ਕਮਿਟਮੈਂਟ ਇਚ ਅਦਰ। 4 ਪਿਲਰ ਜੇ ਪੂਰੇ ਹੁੰਦੇ ਨੇ ਫਿਰ ਰਿਲੇਸ਼ਨਸ਼ਿਪ ਕੰਪਲੀਟ ਹੁੰਦਾ। ਰਜਿਸਟ੍ਰੇਸ਼ਨ ਲਈ ਅਥਾਰਟੀ ਨੂੰ ਕਮਿਟਮੈਂਟ ਬੰਦਾ ਕਿਵੇਂ ਪ੍ਰੂਵ ਕਰੇਗਾ? ਅਥਾਰਟੀ ਨੇ ਕੁਝ ਨਹੀਂ ਲੈਣਾ। ਅਥਾਰਟੀ ਨੂੰ ਤੁਸੀਂ ਦੱਸ ਦਿਓ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ। ਓਕੇ, ਹੁਣ ਜਦੋਂ ਵਿਆਹ ਕਰਾਉਣ ਜਾਂਦੇ ਹੋ ਤਾਂ ਮੌਲਵੀ ਨੂੰ ਜਾਂ ਪੰਡਤ ਨੂੰ ਜਾਂ ਪਾਦਰੀ ਨੂੰ ਤੁਸੀਂ ਕਮਿਟਮੈਂਟਾਂ ਥੋੜੀ ਦਿੰਦੇ ਹੋ, ਕੋਈ ਫੋਟੋਆਂ ਥੋੜੀ ਦਿੰਦੇ ਹੋ, ਜਾਂ ਵੀਡੀਓ ਥੋੜੀ ਦਿੰਦੇ ਹੋ। ਕਮਿਟਮੈਂਟ ਤਾਂ ਦਿਲਾਂ ਦੀ ਜਾਂ ਫਿਰ ਸੇਮ ਚੀਜ਼ ਹੈ ਸਰ। ਬਿਲਕੁਲ, ਜਿਹੜੀ ਆਪਾਂ 4 ਐਸਪੈਕਟ ਦੀ ਗੱਲ ਕੀਤੀ ਹੈ ਵੀਜ਼ੇ ਲਈ ਹੈ। ਸੋ ਇਮੇਜਿਨ ਅਗਰ ਕੋਈ ਵੈਸੇ ਕੈਜੂਅਲ ਰਿਲੇਸ਼ਨਸ਼ਿਪ ਦੇ ਵਿੱਚ ਡਿਫੈਕਟੋ ਚ ਨਹੀਂ ਹੈ, ਉਹ ਵੀ ਤਾਂ ਕਹਿ ਸਕਦੇ। ਦੇਖੋ ਤੁਸੀਂ ਜੇ ਵਿਆਹ ਕਰਾ ਸਕਦੇ ਤਾਂ ਡਿਫੈਕਟੋ ਵੀ ਪਾ ਸਕਦੇ ਹੋ। ਹਾਂ, ਐਗਜ਼ੈਕਟਲੀ। ਸਮਝੋ ਮੇਰੀ ਗੱਲ। ਰਜਿਸਟ੍ਰੇਸ਼ਨ ਕਰਵਾਣਾ, ਅਥਾਰਟੀਆਂ ਨੂੰ ਦੱਸਣਾ, ਐਟ ਦੀ ਐਂਡ ਆਫ ਦ ਯੂਰ ਡਿਸੀਜਨ, ਯੂ ਟੈਲ them okay I am in defecto ਜੀ। ਠੀਕ ਹੈ ਜੀ ਗੱਲ। ਤਾਂ ਡਿਪਾਰਟਮੈਂਟ ਦੇ ਵੀਜ਼ੇ ਦੇ ਪ੍ਰੋਸਪੈਕਟਿਵ ਤੋਂ ਕੀ ਚੱਕਰ ਹੈ, ਉਹਨਾਂ ਨੇ ਮੇਕ ਸ਼ੋਰ ਕਰਨਾ ਵੀ ਇਹ ਜੈਨੂਅਲੀ ਹੈਗਾ ਕਿ ਨਹੀਂ। ਤਾਂ ਉਹਦੇ ਲਈ ਜਿਹੜੇ ਆਪਾਂ ਫਰੇਮਵਰਕ ਦੀ ਗੱਲ ਕਰ ਰਹੇ, ਰੈਗੂਲੇਸ਼ਨ 1.15 ਦੀ ਗੱਲ ਕੀਤੀ ਆ, ਜਾਂ ਰੈਗੂਲੇਸ਼ਨ 5CB, ਹਾਂਜੀ 5CB ਫॉर ਡਿਫੈਕਟੋ, ਸਬਸੈਕਸ਼ਨ 2 ਐਂਡ ਸਬਸੈਕਸ਼ਨ 3 ਨੇ ਜਿਹੜੇ ਕਿ ਡਿਫੈਕਟੋ ਨੂੰ ਥੋੜਾ ਡਿਫਾਈਨ ਕਰਦੇ ਨੇ ਵੀ ਕਿਹੜੀ ਚੀਜ਼ਾਂ ਹੋ ਸਕਦੀਆਂ ਨੇ। ਫॉर एग्जांपल, ਜਿਵੇਂ ਉਹ ਚਾਹੀਦਾ ਯੂ ਮਸਟ ਨਾਟ ਬੀ ਇਨ ਅ ਰਿਲੇਸ਼ਨਸ਼ਿਪ। ਸੋ ਇਫ ਯੂ ਆਰ ਇਨ ਮੈਰਿਡ ਰਿਲੇਸ਼ਨਸ਼ਿਪ ਇਵਨ ਵਿਦ ਦ ਸੇਮ ਪਰਸਨ, ਯੂ ਕੈਨ ਨਾਟ ਬੀ ਇਨ ਅ ਡਿਫੈਕਟੋ ਰਿਲੇਸ਼ਨਸ਼ਿਪ ਵਿਦ ਦ ਸੇਮ ਪਰਸਨ ਜੀ। देयर शुड बी जेन्युइन एंड कंटिन्यूइंग रिलेशनशिप। ਤੇ ਉਸ ਤੋਂ ਇਲਾਵਾ ਤੇ ਲਿਵਿੰਗ ਟੁਗੇਦਰ, not separately for permanent basis, not related by family। It may not hold true for some religions, but this is where it is. If it is, then you have to describe जी। And prescribed matters like over the consent age,
ਮਤਲਬ ਹਰ ਇੱਕ ਸਟੇਟ ਦੇ ਹਿਸਾਬ ਨਾਲ ਅਲੱਗ-ਅਲੱਗ ਜੋ ਵੀ ਕੰਸੈਂਟ ਹੁੰਦਾ ਤੁਹਾਡਾ ਉਸ ਹਿਸਾਬ ਦੇ ਨਾਲ। ਹੁਣ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਹੁਣ ਦੇयर इज अ केस अथॉरिटी, आई डोंट रिमेंबर टॉप माय हेड, सो the legislation defines mutual exclusive union of two people, mutually exclusive relationship, ਠੀਕ ਹੈ ਜੀ। ਤਾਂ ਇਹਦੇ ਵਿੱਚ ਲੈਜਿਸਲੇਸ਼ਨ ਦੇ ਵਿੱਚ ਪਾਰਲੀਮੈਂਟ ਨੇ ਕਿਤੇ ਨਹੀਂ ਕਿਹਾ ਇਟ ਡਸ ਨਾਟ ਇੰਟੈਂਡ कि there gotta be a love or affection, matlab there was a court case involving there was a pretty old guy, I think 70s 80s, and the lady was 50s, in her 50s, so there was case and they were unable to prove love, then the court held कि love होने ਦੀ ਲੋੜ ਨਹੀਂ ਹੈਗੀ। ਅੱਛਾ, okay, as long as they are in a relationship, interdependency is there, and it is mutually exclusive, so ਇਹ ਨਹੀਂ ਹੈਗਾ ਨਾ ਵੀ 10 ਬੰਦੇ ਦੇ ਡਿਪੈਂਡ ਹੋਏ ਬੈਠੇ ਹੋ। ਹਾਂਜੀ ਹਾਂਜੀ, if it's mutual exclusivity is there, then this aspects must be considered fulfilled ਜੀ। ਸੋ ਤੁਸੀਂ ਡਿਫੈਕਟੋ ਸ਼ੋ ਕਰਕੇ ਵੀ ਸਪਾਊਸ ਜਾਂ ਡਿਪੈਂਡੈਂਟ ਵੀਜ਼ਾ ਪਾ ਸਕਦੇ ਹੋ। ਤੇ ਦੂਸਰੀ ਸੀਗੀ ਲਿਵਿੰਗ ਅਪਾਰਟ, ਲਿਵਿੰਗ ਟੁਗੇਦਰ ਨਾਟ apart from permanent basis, that de facto pehla department was a pretty strict ki you gotta be living together. Still I tend to hold that view, but there are a few cases if you are able to prove the reasons or believe you have a very valid reason, even if you are not living together, can we get through sometimes? Okay, I don't recommend, nahi bhi reh rahe fir bhi could be, it is possible legislatively, legally it is possible. How practical it is, it's case by case basis, ਉਦਾਂ ਪਤਾ ਲੱਗੇਗਾ। ਠੀਕ ਹੈ ਜੀ, ਅਗਰ ਤੁਹਾਡਾ ਵੀ ਕੋਈ ਵੀ ਸਵਾਲ ਹੋਵੇ ਤੁਸੀਂ ਵੀ ਸਾਡੇ ਕੋਲ ਜ਼ਰੂਰ ਪੁੱਛ ਸਕਦੇ ਹੋ। ਇਧਰ ਬਲਵਿੰਦਰ ਜੀ ਕਹਿ ਰਹੇ ਨੇ ਡਿਫੈਕਟੋ ਦੀ ਫਿਰ ਰਜਿਸਟ੍ਰੇਸ਼ਨ ਕਿਵੇਂ ਹੁੰਦੀ ਆ ਜੀ? ਗੁੱਡ ਕੁਐਸਚਨ ਬਲਵਿੰਦਰ ਜੀ, ਬੜੇ ਵਧੀਆ ਜੀ ਪੁੱਛੀ ਤੁਸੀਂ। ਜਿਵੇਂ ਸਰ ਵਿਕਟੋਰੀਆ ਦੇ ਵਿੱਚ ਆ ਜੀ ਬਰਥ ਡੈਥ ਐਂਡ ਮੈਰਿਜ ਵਿਕਟੋਰੀਆ, ਤਾਂ ਜਿਹੜੇ ਬੰਦੇ ਤੁਹਾਡੇ ਮੈਰਿਜ ਦੀ ਰਜਿਸਟ੍ਰੇਸ਼ਨ ਕਰਦੇ ਨੇ ਮੋਸਟਲੀ ਉਹੀ ਡਿਪਾਰਟਮੈਂਟ ਹੈ ਜਿਹੜਾ ਤੁਹਾਡੇ ਡਿਫੈਕਟੋ ਰਿਲੇਸ਼ਨਸ਼ਿਪ ਦੀ ਰਜਿਸਟ੍ਰੇਸ਼ਨ ਕਰਦਾ। ਡਿਫੈਕਟੋ ਦੇ ਵਿੱਚ ਕੀ ਹੁੰਦਾ, ਤੁਸੀਂ ਕਹਿ ਦੋ ਜੀ ਅੱਜ ਮੈਂ ਤੇ ਸਪੋਜ਼ ਕਰੋ ਪੁਨੀਤ ਐਂਡ ਸੁਨੀਤਾ ਆਰ ਇਨ ਡਿਫੈਕਟੋ, ਸੋਨਮ ਬਾਜਵਾ ਹੀ ਕਹਿ ਦੋ ਫਿਰ। ਤੁਸੀਂ ਪੁਨੀਤ ਦੀ ਚਾਹ ਨਾ ਪੀਆ ਕਰੋ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ। ਪੁਨੀਤ ਜੀ ਤੇ ਸੋਨਮ ਜੈਕਲਿਨ, ਜੈਕਲਿਨ ਠੀਕ ਹੈ, ਓਕੇ, ਰਿਸ਼ਤੇਦਾਰ ਬਣ ਗਈ ਤੁਹਾਡੀ ਜੈਕਲਿਨ ਫਰਨਾਂਡez ਜੀ। ਤੇ ਮਤਲਬ ਕਿ they are in de facto relationship, we don't need anything to prove. Okay, ਤੁਸੀਂ ਕਹਿਤਾ ਸੀ de facto ਦੇ ਵਿੱਚੋਂ legally you are in de facto, ਠੀਕ ਹੈ। ਜਦੋਂ ਵੀਜ਼ਾ ਬਣ ਜਾਓਗੇ ਤਾਂ ਕਹਿਣਗੇ ਠੀਕ ਹੈ ਤੁਸੀਂ de facto ਨਹੀਂ ਹੋ, but we need that you be in de facto for 1 year before you are eligible to apply for a visa as a de facto ਜੀ। ਹੁਣ ਤੁਹਾਨੂੰ ਹੋਇਆ 6 ਮਹੀਨੇ, then you can go, ਹੁਣ ਤੁਸੀਂ you can go to the BDM Victoria and get a certificate, they will say okay they are in facto। ਇਸ ਤਰ੍ਹਾਂ ਮੈਰਿਜ ਲਈ ਜਾਂਦੇ ਹੋ ਤਾਂ they need a piece of paper saying you got married। Okay, ਹੁਣ ਜਿਵੇਂ ਦੋ ਪਰਸਨਸ ਨੇ ਨਾ, ਦੋ ਇੰਡੀਵਿਜੂਅਲਸ ਨੇ, ਤੇ ਉਹ ਅਗਰ ਰਿਲੇਸ਼ਨਸ਼ਿਪ ਦੇ ਵਿੱਚ ਨੇ ਪਿਛਲੇ ਇਮੈਜਿਨ 3 ਸਾਲ ਤੋਂ 4 ਸਾਲ ਤੋਂ, ਅੱਜ ਉਹਨਾਂ ਨੂੰ ਇਸ ਚੀਜ਼ ਸਾਡਾ ਪ੍ਰੋਗਰਾਮ ਸੁਣ ਕੇ ਪਤਾ ਲੱਗਦਾ, ਉਹ ਅੱਜ ਜਾ ਕੇ ਰਜਿਸਟ੍ਰੇਸ਼ਨ ਕਰਵਾ ਲੈਂਦੇ ਆ ਡਿਫੈਕਟੋ ਦੀ, ਤੇ ਉਹਨਾਂ ਨੇ ਕੱਲ ਵੀਜ਼ਾ ਪਾਉਣਾ ਹੋਏਗਾ। ਸੋ ਕੀ ਰਜਿਸਟ੍ਰੇਸ਼ਨ 1 ਸਾਲ ਪੁਰਾਣੀ ਹੋਣੀ ਚਾਹੀਦੀ ਹੈ ਡਿਫੈਕਟੋ ਲਈ? ਗੁੱਡ ਕੁਐਸਚਨ। ਓਕੇ, marriage is at the time of application criteria, de facto registration is at the time of decision criteria। Okay, ਤਾਂ ਜੇ ਤੁਸੀਂ ਕਹਿੰਦੇ ਹੋ ਮੈਂ ਤੇ ਮੇਰੀ ਗਰਲਫ੍ਰੈਂਡ ਪੁਨੀਤ ਤੇ ਜੈਕਲਿਨ ਆਰ ਇਨ de facto ਰਿਲੇਸ਼ਨਸ਼ਿਪ, ਅੱਜ ਤੁਸੀਂ ਵੀਜ਼ਾ ਪਾ ਸਕਦੇ ਹੋ, ਪਰ ਤੁਹਾਡੇ ਰਿਲੇਸ਼ਨਸ਼ਿਪ ਨੂੰ 6 ਮਹੀਨੇ ਹੋਏ ਤਾਂ ਡਿਪਾਰਟਮੈਂਟ ਨੇ ਤੁਹਾਨੂੰ FOI ਭੇਜਣੀ ਆ, RFI ਭੇਜਣੀ ਆ, ਰਿਕੁਐਸਟ ਫॉर ਇਨਫੋਰਮੇਸ਼ਨ, ਜਾਂ ਤਾਂ ਪ੍ਰੂਵ ਕਰੋ ਵੀ ਤੁਸੀਂ 1 ਸਾਲ ਤੋਂ ਰਿਲੇਸ਼ਨਸ਼ਿਪ ਸੀਗੇ ਜਦੋਂ ਅਸੀਂ ਐਪਲੀਕੇਸ਼ਨ ਪਾਈ ਹੈ। ਓਕੇ, ਨਾਟ ਐਟ ਦਾ ਟਾਈਮ ਆਫ ਡਿਸੀਜਨ, ਉਦੋਂ ਤੱਕ 1 ਸਾਲ ਨਹੀਂ ਹੋਣਾ ਚਾਹੀਦਾ ਜਦੋਂ ਐਪਲੀਕੇਸ਼ਨ ਪਾਈ ਆ, ਜਾਂ ਸਾਨੂੰ ਰਜਿਸਟ੍ਰੇਸ਼ਨ ਦੇ ਦਿਓ, that will meet the requirement। ਪਰ ਜੇ ਕਹਿੰਦੇ ਤੁਸੀਂ ਮੈਰਿਡ ਸੀਗੇ, ਤੁਸੀਂ ਕਹਿੰਦੇ ਅਸੀਂ ਮੈਰਿਡ ਆ, ਤੁਸੀਂ ਵੀਜ਼ਾ ਪਾ ਦਿੰਦੇ ਹੋ ਤਾਂ ਤੁਹਾਨੂੰ RFI ਹੋਗੀ ਮੈਰਿਜ ਸਰਟੀਫਿਕੇਟ ਦੋ at the time of application ਜੀ। registration can be later as well, but married ਕਿਉਂਕਿ de facto is your verbal communication, your intentions, okay I'm in de facto, marriage is your written communication, written commitment on a piece of paper in front of the marriage celebrant। ਤਾਂ ਤੁਹਾਨੂੰ ਇੱਕ ਪੀਸ ਆਫ ਪੇਪਰ ਮਿਲਦਾ, ਤੁਸੀਂ ਉਹਦੇ ਨਾਲ ਕੋਈ ਵੀਜ਼ਾ ਅਪਲਾਈ ਕਰ ਸਕਦੇ ਹੋ। ਰਜਿਸਟ੍ਰੇਸ਼ਨ ਮੋਸਟ ਆਫ ਦਾ ਟਾਈਮ 99% of the time department ask for registration and that can be provided later, same thing in de facto। ਓਕੇ, ਸੋ ਕੁਝ ਆਪਾਂ ਸਵਾਲ ਵੀ ਜਿਹੜੇ ਪਹਿਲਾਂ ਦੇ ਵੀ ਆਏ ਨੇ ਤੇ ਹੋਰ ਵੀ ਆ ਰਹੇ ਨੇ, ਉਹ ਵੀ ਆਪਾਂ ਨਾਲ ਲੈ ਲੈਂਦੇ ਹਾਂ। ਜਿਵੇਂ ਅਮਨ ਜੀ ਕਹਿ ਰਹੇ ਨੇ ਕਿ I have a boyfriend in Australia from more than 1.5 ਸਾਲ, he's permanent resident of Australia, we were not living together from the beginning, recently ਅਸੀਂ ਇਕੱਠੇ ਰਹਿਣਾ ਸ਼ੁਰੂ ਕੀਤਾ, can we apply partner visa
on a long relationship base, or we will need to register our relationship? ਦੇਖੋ ਜੀ, ਜੇ ਅਸੀਂ ਇਕੱਠੇ ਰਹਿਣਾ ਸ਼ੁਰੂ ਕਰ ਦਿੱਤਾ, ਪਰ ਇਕੱਠੇ ਰਹਿਣਾ ਵੀ ਜਿਵੇਂ ਆਪਾਂ ਗੱਲ ਕੀਤੀ ਲਿਵਿੰਗ ਰਿਲੇਸ਼ਨਸ਼ਿਪ ਦੀ, ਇਕੱਠੇ ਰਹਿਣਾ ਇਜ਼ ਨਾਟ ਇਨਫ ਪੁਨੀ ਜੀ। There are 4 people that must be satisfied, especially for the visa purpose. मैं visa एक चीज मैं जरूर disclaimer देना चाहूंगा, ਜਿਹੜੀ ਵੀ ਆਪਾਂ proof ਦੀ ਗੱਲ ਕਰ ਰਹੇ, we talking about only for visa purposes. Legal requirement may differ, they have their different criteria. I really don't want to delve into that, ਤੇ ਨਾ ਹੀ ਇਸ ਪ੍ਰੋਗਰਾਮ ਦਾ ਮਕਸਦ ਹੈ ਜੀ। ਤਾਂ ਤੁਹਾਨੂੰ 4 ਪਿਲਰ ਪ੍ਰੂਵ ਕਰਨੇ ਪੈਣਗੇ ਜੀ। ਲੌਂਗ ਟਰਮ ਰਿਲੇਸ਼ਨਸ਼ਿਪ ਸਪੈਸ਼ਲੀ ਪਾਰਟਨਰ ਵੀਜ਼ੇ ਲਈ ਜਾਂ ਔਨਸ਼ੋਰ ਜਾਂ ਆਫਸ਼ੋਰ ਦੇ ਲਈ, ਉਹਦੇ ਲਈ ਹੁੰਦਾ 3 ਸਾਲ ਜਾਂ 3 ਸਾਲ ਤੋਂ ਪਲੱਸ ਦਾ ਰਿਲੇਸ਼ਨਸ਼ਿਪ। ਤਾਂ ਵੈਸੇ ਵੀ ਜੇ 1.5 ਸਾਲ ਤੋਂ ਤਾਂ ਵੈਸੇ ਵੀ ਨਹੀਂ ਪ੍ਰੂਵ ਕਰ ਸਕਦੇ। ਤੇ ਜਿਵੇਂ ਡਿਫੈਕਟੋ ਦੀ ਆਪਾਂ ਥੋੜੀ ਡਿਟੇਲ ਦੀ ਗੱਲ ਕਰ ਹੀ ਰਹੇ ਆਪਣੀ ਜੀ, ਤਾਂ you can register, you should register it, that will give your evidence a little bit more credibility. ਤੇ ਪਰ ਇਹਦੀ ਇਹ ਵੀ ਇੱਕ ਚੀਜ਼ ਆ ਜੀ ਕਿ how your conduct, when did you notify the authorities and why, ਮਤਲਬ ਇਹ 1.5 ਸਾਲ ਤੋਂ ਸੀਗਾ, ਤੁਸੀਂ ਅਥਾਰਟੀ ਨੋਟੀਫਾਈ ਕੀਤਾ and ਤੁਸੀਂ ਆਪਣਾ ਰਿਲੇਸ਼ਨਸ਼ਿਪ ਕੀ ਪੁੱਟ ਕਰ ਰਹੇ ਹੋ as a partner, single, de facto, ਤਾਂ all these things matter ਨੀਚੇ। ਓਕੇ ਜੀ, ਸੋ ਬਿਲਕੁਲ ਜੀ, ਜ਼ਿਆਦਾ ਜਾਣਕਾਰੀ ਲਈ ਤੁਸੀਂ ਇਸ ਦੇ ਬਾਰੇ ਵੀ ਬਾਂਸਲ ਇਮੀਗ੍ਰੇਸ਼ਨ ਇਹਨਾਂ ਨਾਲ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। bansalimmigration.com.au ਦੇ ਉੱਤੇ ਤੁਸੀਂ ਆਪਣੇ ਜੋ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਡਿਸਕਾਊਂਟ ਚਾਹੀਦਾ ਹੋਵੇ ਤਾਂ ਪਹਿਲਾਂ ਮੈਨੂੰ ਮੈਸੇਜ ਜ਼ਰੂਰ ਕਰ ਦਿਓ ਮੇਰੇ ਇੰਸਟਾਗ੍ਰਾਮ ਦੇ ਉੱਤੇ, ਪੁਨੀਤ ਕ੍ਰੀਏਸ਼ਨਸ ਦੇ ਉੱਤੇ, ਪੁਨੀਤ ਕ੍ਰੀਏਸ਼ਨਸ 9 ਦੇ ਉੱਤੇ। ਥੈਂਕ ਯੂ। ਹਾਂਜੀ, ਸੋ ਇਹ 9 ਕਿਉਂ ਹੈ ਜੀ? 9 ਬਰਥ ਡੇਟ ਮੇਰੀ 9 ਸੋ ਦੈਟਸ ਵਾਈ 9 ਜਿਵੇਂ ਧੋਨੀ ਦਾ 7 ਹੈ ਨਾ, 7 ਜੁਲਾਈ। ਅੱਛਾ, ਹਾਂਜੀ, ਮੇਰਾ 4 ਜੁਲਾਈ। ਓਕੇ ਠੀਕ ਹੈ ਜੀ। ਇਧਰ ਕਿਰਨਦੀਪ ਕੌਰ ਗਰੇਵਾਲ ਜੀ ਕਹਿ ਰਹੇ ਨੇ, ਡਜ਼ ਇਟ ਅਫੈਕਟ ਦ ਪੁਆਇੰਟਸ ਆਫ ਅਦਰ ਪਾਰਟਨਰ ਡਿਫੈਕਟੋ? ਡਿਫੈਕਟੋ ਇਜ਼ ਲਾਈਕ ਅ ਪਾਰਟਨਰ ਜੀ। ਤਾਂ ਜੇ ਅਸੀਂ ਮੈਰਿਡ ਹੋ ਜਾਂ ਪਾਰਟਨਰ ਹੋ ਤਾਂ ਡੈਫੀਨਿਟਲੀ, ਮਤਲਬ ਕਿ ਜੇ ਤੁਸੀਂ ਇਕੱਲੇ ਡਿਫੈਕਟੋ ਨਹੀਂ ਹੋ ਸਕਦੇ ਨਾ, ਯੂ ਗੋਟਾ ਬੀ ਡਿਫੈਕਟੋ ਵਿਦ ਸਮਬਡੀ। ਤਾਂ ਜੇ ਤੁਸੀਂ ਕਿਸੇ ਨਾਲ ਡਿਫੈਕਟੋ, ਡੈਫੀਨਿਟਲੀ ਹੀ ਵਿਲ ਬੀ ਇਨ ਡਿਫੈਕਟੋ ਵਿਦ ਯੂ। ਤੁਸੀਂ ਇਕੱਲੇ ਥੋੜੀ ਮੈਰਿਡ ਹੋ ਸਕਦੇ ਹੋ। ਹਾਂ, ਮਤਲਬ ਸੇਮ ਹੀ ਆ, ਜਿਵੇਂ ਮੈਰਿਡ ਹੈ ਬਸ ਉਹੀ ਆ ਕਿ ਫੇਰੇ ਨਹੀਂ ਲਏ, ਮੈਰਿਜ ਸਰਟੀਫਿਕੇਟ ਨਹੀਂ ਹੈਗਾ, ਬਾਕੀ ਸਾਰਾ ਕੁਝ ਲੱਖ ਰੁਪਏ ਦੀ ਗੱਲ ਬਣੀ ਦੀ। ਬਿਲਕੁਲ ਹਾਂਜੀ। ਤੇ ਹੋਰ ਆਪਾਂ ਸਵਾਲ ਨਾਲ ਲੈਣੇ। ਇੱਧਰ ਬਾਈ ਜੀ ਕਹਿੰਦੇ, I got my 801 grant 2 years ago. Later we parted our ways and got divorced. Recently I went to home country and I got married again. My current partner has a child from her previous marriage. Can I sponsor my spouse for the partner visa? Will there be any limitation on sponsorship? ਹਾਂਜੀ ਬਿਲਕੁਲ। just to like stop the exploitation of the system, misuse of the system, the getting married and with divorce, so the department has put limitation of 2 partner visa in your lifetime. So basically you can only sponsor maximum 2 partners in your lifetime unless until there is a compassionate and compelling circumstance, more likely they be having a child together. ਤੇ ਉਹਦੇ ਵਿੱਚ ਵੀ ਇਹੀ ਹੈ ਵੀ ਜਦੋਂ ਅਸੀਂ ਪਹਿਲੀ ਵਾਰ ਜਦੋਂ ਸਪਾਂਸਰ ਹੋਏ ਸੀ, ਉਸ ਤੋਂ ਲੈ ਕੇ ਜਦ ਤੱਕ ਤੁਸੀਂ ਸਪਾਂਸਰ ਨਹੀਂ ਅਪਰੂਵ ਹੁੰਦੀ, 5 ਸਾਲ ਦਾ ਗੈਪ ਹੋਣਾ ਚਾਹੀਦਾ ਜੀ। ਜੇ ਤੁਹਾਡੇ 801 ਨੂੰ ਗ੍ਰਾਂਟ ਨੂੰ 2 ਸਾਲ ਹੋ ਚੁੱਕੇ ਨੇ ਤਾਂ ਬੜੀ ਸ਼ੋਰ ਤਾਂ ਬੜੀ ਮੱਚ ਤੁਹਾਡੇ 5 ਸਾਲ ਪੂਰੇ ਹੋ ਹੀ ਚੁੱਕੇ ਨੇ। ਤਾਂ ਮੈਨੂੰ ਨਹੀਂ ਲੱਗਦਾ ਕੋਈ ਦਿੱਕਤ ਆਣੀ ਹੈ। ਜੇ ਤੁਹਾਡੀ ਸਿਰਫ ਸੈਕਿੰਡ ਮੈਰਿਜ ਆ ਤੇ ਜਦੋਂ ਪਾਰਟਨਰ ਆ ਤੇ ਸ਼ੀ ਹੈਜ਼ ਅ ਚਾਈਲਡ ਫਰਮ ਪ੍ਰੀਵੀਅਸ ਮੈਰਿਜ, ਦ ਚਾਈਲਡ ਕੈਨ ਬੀ ਐਡਡ ਟੂ ਦੀ ਐਪਲੀਕੇਸ਼ਨ ਐਟ ਦ ਸੇਮ ਟਾਈਮ, ਸੋ ਯੂ ਡੋਨਟ ਨੀਡ ਟੂ ਵਰੀ ਅਬਾਊਟ ਇਟ ਐਟ ਆਲ। ਓਕੇ ਜੀ। ਇੱਧਰ ਇੱਕ ਹੋਰ ਆਇਆ, ਕਹਿ ਰਹੇ ਨੇ ਕਿ ਮੈਂ ਕਰੰਟਲੀ ਸਟੂਡੈਂਟ ਵੀਜ਼ਾ ਤੇ ਹਾਂ। ਡਿਊਰਿੰਗ ਕੋਵਿਡ ਸਾਡੇ ਪੇਰੈਂਟਸ ਨੇ ਮੈਰਿਜ ਸਾਡੀ ਆਨਲਾਈਨ ਅਰੇਂਜ ਕਰਾਈ ਸੀ। ਮੇਰੇ ਇੰਡੀਆ ਵਾਲੇ ਏਜੰਟ ਨੇ ਮੇਰੇ ਪਾਰਟਨਰ ਦਾ ਡਿਪੈਂਡੈਂਟ ਵੀਜ਼ਾ 2 ਵਾਰ ਪਾਇਆ ਔਨ ਦ ਬੇਸਿਸ ਆਫ ਡਿਫੈਕਟੋ, ਬਟ ਇਟ ਵਾਸ ਰਿਫਿਊਜ਼ਡ ਬੋਥ ਟਾਈਮਸ। ਕਹਿ ਰਹੇ ਨੇ ਅਜੇ ਮੇਰੀ ਬੈਚਲਰ ਚੱਲ ਰਹੀ ਹੈ ਤੇ ਇਸ ਕਰਕੇ ਮੈਂ ਘਰ ਵੀ ਨਹੀਂ ਜਾ ਪਾਇਆ ਟੂ ਗੈਟ ਮੈਰਿਡ ਐਂਡ ਰਜਿਸਟਰ। ਕੈਨ ਆਈ ਰਜਿਸਟਰ ਮਾਈ ਰਿਲੇਸ਼ਨ ਹੇਅਰ ਇਨ ਆਸਟ੍ਰੇਲੀਆ? ਗੁੱਡ ਕੁਐਸਚਨ ਬਣੀ ਜੀ। ਹੁਣ ਆਪਾਂ ਪਹਿਲਾਂ ਡਿਸਕਸ ਕੀਤਾ, ਤੁਹਾਨੂੰ ਲੱਗਦਾ ਵੀ ਕਰਵਾ ਸਕਦਾ ਰਜਿਸਟਰ ਇੰਡੀਆ ਦੇ ਵਿੱਚ? ਜੇ ਅਗਰ ਮੈਰਿਜ ਕਰਵਾ ਸਕਦੇ ਨੇ ਤਾਂ ਵਾਈ ਨਾਟ ਡਿਫੈਕਟੋ? ਮੈਰਿਜ ਤਾਂ ਨਹੀਂ ਕਰਵਾ ਸਕਦੇ ਸਰ। ਅੱਛਾ, ਨਹੀਂ ਕਰਵਾ ਮੈਰਿਜ ਸਕਦੇ। ਇਸਲਾਮ ਕਰਾ ਸਕਦੇ, ਹਾਂ ਇਸਲਾਮ ਚ ਕਰਵਾ ਸਕਦੇ ਨਾ, ਆਪਣੇ ਹਿੰਦੂ ਸਿੱਖ ਹਾਂ ਉਹ ਨਹੀਂ ਕਰਵਾ ਸਕਦੇ, ਆਪਾਂ ਨਹੀਂ ਕਰਵਾ ਸਕਦੇ। ਸੋ ਹਾਂ, ਡਿਫੈਕਟੋ ਕਰਵਾ ਸਕਦੇ ਨੇ? ਨਹੀਂ, ਤੁਸੀਂ ਦੱਸ ਸਕਦੇ ਹੋ ਤੇ ਮੈਨੂੰ ਨਹੀਂ ਲੱਗਦਾ ਕਰਵਾ ਸਕਦੇ। ਓਕੇ, ਡਿਫੈਕਟੋ ਕਰਵਾ ਸਕਦੇ ਹੋ? ਬਿਲਕੁਲ ਸਰ, ਯੂ ਕੈਨ, ਬਟ ਯੂਰ ਸਰਟੀਫਿਕੇਟ ਤਾਂ ਲੈ ਸਕਦੇ ਹੋ ਨਾ ਤੁਸੀਂ। ਇੰਨੀ ਦੂਰ ਤਾਂ ਰਹਿ ਰਹੇ ਹੋ ਇੱਕ ਦੂਜੇ ਤੋਂ। ਕੋਈ ਗੱਲ ਨਹੀਂ ਸਰ, ਫਿਰ ਕੀ ਹੁੰਦਾ, ਇਹ ਤਾਂ ਇੰਟੈਂਸ਼ਨ ਹੈ। ਓਕੇ, ਠੀਕ ਹੈ, ਕਰਵਾ ਸਕਦੇ ਹੋ। ਸਰਟੀਫਿਕੇਟ ਲੈ ਸਕਦੇ ਹੋ ਤੁਸੀਂ, ਡਿਫੈਕਟੋ ਰਜਿਸਟ੍ਰੇਸ਼ਨ ਸਰਟੀਫਿਕੇਟ ਲੈ ਸਕਦੇ ਹੋ। there is absolutely zero problem in it. So you can go to BDM and tell them that I'm in a de facto relationship. They will ask for documents. ਤੁਸੀਂ ਡਾਕੂਮੈਂਟ ਪ੍ਰੂਵ ਕਰਕੇ ਸਰਟੀਫਿਕੇਟ ਲੈ ਲੈਂਦੇ ਹੋ। ਬਟ ਪੁਨੀਤ ਜੀ, ਤੁਹਾਨੂੰ ਕੀ ਲੱਗਦਾ ਇਹ ਸਰਟੀਫਿਕੇਟ ਇਨਫ ਹੈ ਵੀਜ਼ਾ ਲੱਗਣ ਲਈ? ਗੁੱਡ ਕੁਐਸਚਨ। ਅਗਰ ਇੱਥੋਂ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਮਿਲ ਗਿਆ ਤੁਹਾਨੂੰ ਡਿਫੈਕਟੋ ਦਾ, ਫਿਰ ਤੁਸੀਂ ਵੀਜ਼ਾ ਅਪਲਾਈ ਕਰਨਾ ਆਪਣੇ ਡਿਫੈਕਟੋ ਪਾਰਟਨਰ ਦਾ ਇੰਡੀਆ ਤੋਂ,
ਤੇ ਹਾਂ ਫਿਰ ਤਾਂ ਇਨਫ ਹੋਣਾ, ਪ੍ਰੂਫ ਵੀ ਦੇਣੇ ਹੋਣਗੇ ਨਾ ਨਾਲ, ਪ੍ਰੂਫ ਵੀ ਦੇਣੇ ਹੋਣਗੇ ਕਿ ਹਾਂ ਉਹੀ 4 ਪਿਲਰ ਜਿਹੜੀ ਆਪਾਂ ਗੱਲ ਕਰਦੇ ਸੀ, ਕੀਪ ਕਮਿੰਗ ਬੈਕ ਟੂ ਯੋਰ ਕੈਜੂਅਲ ਰਿਲੇਸ਼ਨਸ਼ਿਪ ਜੀ, ਠੀਕ ਹੈ ਨਾ ਗੱਲ। ਤਾਂ ਕੱਲਾ ਸਰਟੀਫਿਕੇਟ ਇਨਫ ਨਹੀਂ ਹੈਗਾ, ਸਰਟੀਫਿਕੇਟ ਤਾਂ ਮਿਲ ਜਾਣਾ ਪਰ ਯੂ ਨੀਡ ਟੂ ਪ੍ਰੂਵ ਦਾ 4 ਪਿਲਰ ਜਿਹਨਾਂ ਨੇ ਆਪਾਂ ਗੱਲ ਕੀਤੀ ਹੈ ਜੀ। ਫਾਈਨੈਂਸ਼ੀਅਲ ਐਸਪੈਕਟ, ਬੈਂਕ ਸਟੇਟਮੈਂਟ। ਪਰ ਜੇ ਹੁਣ ਇੰਡੀਆ ਦੇ ਵਿੱਚ ਤੁਹਾਡਾ ਕੋਈ ਡਿਫੈਕਟੋ ਪਾਰਟਨਰ ਹੈ, ਫਾਈਨੈਂਸ਼ੀਅਲ ਐਸਪੈਕਟ ਕਿਵੇਂ ਕੀ ਪ੍ਰੂਵ ਕਰ ਦੋਗੇ? ਜੁਆਇੰਟ ਅਕਾਊਂਟ ਤਾਂ ਤੁਹਾਡਾ ਹੋਣਾ ਨਹੀਂ ਕੋਈ ਉਹਦੇ ਨਾਲ। ਕਿਉਂ ਨਹੀਂ ਹੋ ਸਕਦਾ ਸਰ? ਐਟ ਦੀ ਐਂਡ ਆਫ ਦੀ ਡੇ ਜੇ ਤੁਹਾਡਾ ਪਾਰਟਨਰ ਹੈ ਤਾਂ ਕਿਉਂ ਨਹੀਂ ਹੋ, ਤੁਸੀਂ ਜਾ ਕੇ ਅਕਾਊਂਟ ਖੁਲਾ ਹੀ ਸਕਦੇ ਹੋ। ਇੰਡੀਆ 'ਚ ਵੀ ਡਿਫੈਕਟੋ ਲੀਗਲ ਆ ਹੁਣ ਤਾਂ। ਪਰ ਇਹ ਕੀ ਹੋ ਸਕਦਾ ਕਿ ਹਾਂ ਮੈਂ ਉਹਨੂੰ ਪੈਸੇ ਭੇਜਦਾ ਰਿਹਾ। ਹਾਂ ਜੇ ਪੈਸੇ ਦੇਖੋ, ਡਸਨਟ ਨੀਡ ਟੂ ਬੀ ਹੈਵ ਅ ਜੁਆਇੰਟ ਅਕਾਊਂਟ। ਇਸ ਦਾ ਵਾਟ ਦ ਟਰਮ ਇਜ਼ ਲਾਈਕ, ਟਰਮ ਜਿਹੜੀ ਯੂਜ਼ ਕੀਤੀ ਵੀ ਗਈ ਹੈ ਉਹ ਪੂਲਿੰਗ ਆਫ ਫਾਈਨੈਂਸਿਸ, ਕਿ ਠੀਕ ਹੈ ਤੁਸੀਂ ਆਪਣੇ ਪੈਸੇ ਕਮਾ ਰਹੇ ਨੇ, ਉਹ ਆਪਣੇ ਪੈਸੇ ਕਮਾ ਰਹੇ ਨੇ, ਪਰ ਕਿਤੇ ਨਾ ਕਿਤੇ ਦੋਨੇ ਜਿਹੜੇ ਪੈਸੇ ਨੇ ਸਾਂਝੇ ਇਕੱਠੇ ਹੋ ਰਹੇ ਨੇ, ਇਕੱਠੇ ਯੂਟਿਲਾਈਜ਼ ਹੋ ਰਹੇ ਨੇ। ਤਾਂ ਆਈ ਹੈਵ ਡਨ ਫਿਊ ਕੇਸਿਸ ਜਿਹਦੇ ਵਿੱਚ ਕੀ ਹੁੰਦਾ, 2 ਅਕਾਊਂਟ ਨੇ, ਦੋਨਾਂ ਦੇ ਜੁਆਇੰਟ ਅਕਾਊਂਟ ਵੀ ਹੈਗਾ ਪਰ ਦੋਨਾਂ ਦੇ ਅੱਡ ਅਕਾਊਂਟ ਵੀ ਨੇ। ਇੱਕ ਅਕਾਊਂਟ ਦੇ ਵਿੱਚੋਂ ਪੈਸੇ ਸਾਰੇ ਖਰਚੇ ਜਾ ਰਹੇ, ਸਾਰੇ ਖਰਚੇ ਚੱਲ ਰਹੇ ਨੇ, ਤੇ ਦੂਸਰੇ ਅਕਾਊਂਟ ਦੇ ਪੈਸੇ ਸੇਵਿੰਗ ਜਿਹੜੇ ਨੈਟ ਬੈਂਕ ਸੇਵਰ ਵਗੈਰਾ ਦੇ ਵਿੱਚ ਪਾਏ ਜਾ ਰਹੇ ਨੇ ਜੀ। ਸੋ ਵੀ ਆਰ ਏਬਲ ਟੂ ਪ੍ਰੂਵ ਕਿ ਦੇਖੋ ਜੀ ਦੂਸਰੇ ਅਕਾਊਂਟ 'ਚ ਬਿਲਕੁਲ ਖਰਚਾ ਨਹੀਂ ਹੋ ਰਿਹਾ, ਆਲ ਦੈਟ ਮਨੀ ਇਜ਼ ਗੋਇੰਗ ਟੂ ਸੇਵਿੰਗ ਫॉर देयर ਫਿਊਚਰ ਡ੍ਰੀਮਸ, ਟੂ ਬਾਈ ਅ ਹਾਊਸ, ਟੂ ਬਾਈ ਅ ਕਾਰ, ਟੂ ਬਾਈ ਅ ਬਿਜ਼ਨਸ। ਤੇ ਜਿਹੜਾ ਖਰਚਾ ਹੋ ਰਿਹਾ ਇੱਕ ਅਕਾਊਂਟ 'ਚ ਹੋ ਰਿਹਾ, ਦੋਨਾਂ ਦਾ ਖਰਚਾ ਇੱਕ ਅਕਾਊਂਟ 'ਚ ਹੋ ਰਿਹਾ ਜੀ। ਪਰ ਹੁਣ ਜੇ ਤੁਸੀਂ 2 ਅਕਾਊਂਟ ਨੇ, ਦੋਨੇ ਆਪਣੇ ਆਪਣੇ ਤਰੀਕੇ ਨਾਲ ਵਰਤ ਰਹੇ ਨੇ, ਆਪਣੇ ਹੀ ਘਰਦਿਆਂ ਨੂੰ ਪੈਸੇ ਭੇਜ ਰਹੇ ਨੇ, ਤੁਸੀਂ ਸਮਝ ਗਏ ਮੇਰੀ ਗੱਲ। ਸੋ ਇਫ ਯੂ ਆਰ ਅਨੇਬਲ ਟੂ ਪ੍ਰੂਵ ਐਨੀ ਪੂਲਿੰਗ ਆਫ ਫਾਈਨੈਂਸਿਸ ਦੈਨ ਇਟਸ ਗੋਣਾ ਬੀ ਐਨ ਇਸ਼ੂ। ਓਕੇ। ਤੇ ਅਗਲੇ ਸਵਾਲ ਵੱਲ ਚੱਲਦੇ ਹਾਂ। ਕਹਿ ਰਹੇ ਨੇ ਕਿ ਵੀ ਆਰ ਮੈਰਿਡ ਇਨ ਇੰਡੀਆ ਬਟ ਵੀ ਡਿਡਨਟ ਅਪਲਾਈ ਫॉर द ਰਜਿਸਟ੍ਰੇਸ਼ਨ ਐਂਡ ਮਾਈ ਵਾਈਫ ਇਜ਼ ਇਨ ਇੰਡੀਆ ਐਂਡ ਐਟ ਦ ਟਾਈਮ ਆਫ ਮਾਈ 485 ਵੀਜ਼ਾ ਆਈ ਪੁੱਟ ਮਾਈ ਵਾਈਫ ਐਜ਼ ਨॉन ਅਕੰਪਨੀ। ਡੂ ਆਈ ਨੀਡ ਮੈਰਿਜ ਸਰਟੀਫਿਕੇਟ ਟੂ ਅਪਲਾਈ ਹਰ ਸਬਸੀਕੁਐਂਟ ਐਂਟਰੈਂਟ ਫਾਈਲ? ਜਿਵੇਂ ਪਨੀਤ ਜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਡਿਪਾਰਟਮੈਂਟ ਇਜ਼ ਵੈਰੀ ਐਡਮੈਂਟ ਨਾਓ, ਦੇ ਆਸਕ ਫॉर ਲਾਈਕ ਅ ਮੈਰਿਜ ਰਜਿਸਟ੍ਰੇਸ਼ਨ, ਡਿਫੈਕਟੋ ਰਜਿਸਟ੍ਰੇਸ਼ਨ ਆਲ ਦਾ ਟਾਈਮ। ਤਾਂ ਅਨਲੈਸ ਅੰਟਿਲ ਕਿ ਤੁਸੀਂ ਬਜ਼ੁਰਗਾਂ ਦੇ ਟਾਈਮ ਦੇ ਹੋ, I think you should have a marriage registration certificate. Ji. It is not mandatory as per the legislation, but as per the policy, they will definitely ask for it. So we have done few cases in which marriage registration certificate mangya gaya. Ji. Mangya khair mostly cases in janda, but if you are like 60s, 70s, then most people get away with it. But if you are in your mid 30s or 20s, then you are expected to provide. Okay. ਰਮਨ ਜੀ ਕਹਿ ਰਹੇ ਨੇ 5 ਮਾਰਚ ਨੂੰ ਮੇਰਾ ਕੋਵਿਡ ਵੀਜ਼ਾ ਮੁੱਕ ਰਿਹਾ ਹੈ ਤੇ ਸਿਟੀਜ਼ਨ ਪਾਰਟਨਰ ਹੈ ਇਹਨਾਂ ਦਾ। ਸੋ ਕੀ ਅੱਗੇ ਹੋ ਸਕਦਾ? ਹੁਣ ਕੀ ਮੈਂ ਵੀਜ਼ਾ ਅਪਲਾਈ ਕਰ ਸਕਦਾ? ਇੰਨੀ 5 ਮਾਰਚ ਮਤਲਬ ਰਹਿ ਗਏ 20 ਦਿਨ। ਓਕੇ ਜੀ, ਹੁਣ ਆਸਟ੍ਰੇਲੀਆ 'ਚ ਆਪਣੀ ਤੁਹਾਨੂੰ ਪਤਾ ਹੋਊਗਾ, ਜੇ ਵਿਆਹ ਕਰਾਉਣਾ ਤਾਂ 28 ਦਿਨ ਦਾ ਨੋਟਿਸ ਦੇਣਾ ਪੈਂਦਾ ਜੀ। ਓਕੇ, ਨਹੀਂ ਮੈਨੂੰ ਨਹੀਂ ਪਤਾ। ਓਕੇ, ਠੀਕ ਹੈ ਜੀ। ਤਾਂ ਜੇ ਤੁਸੀਂ ਵਿਆਹ ਕਰਾਉਣਾ ਤਾਂ ਮੈਰਿਜ ਸੈਲੀਬ੍ਰੇਟ ਨੂੰ 28 ਦਿਨ ਦਾ ਨੋਟਿਸ ਦੇਣਾ ਪੈਂਦਾ, ਤੇ ਰਿਲੀਜੀਅਸ ਮੈਰਿਜਸ done in Gurdwara or temple are not accepted. So it has to be performed by a registered marriage celebrant only, and they're going to give a 28 days notice. Okay, ਮਤਲਬ ਅਗਲੇ ਮਹੀਨੇ ਜਦੋਂ ਮੈਂ ਜੇ ਵਿਆਹ ਕਰਾਉਣਾ, ਇਮੇਜਿਨ 12 ਮਾਰਚ ਨੂੰ ਜਾਂ 14 ਮਾਰਚ ਨੂੰ, ਕਿਉਂਕਿ ਚਲੋ 29 ਦਾ ਮਹੀਨਾ ਹੈ ਤੇ 13 ਮਾਰਚ ਨੂੰ, ਤਾਂ ਅੱਜ ਮੈਨੂੰ ਦੱਸਣਾ ਪਏਗਾ ਸੈਲੀਬ੍ਰੈਂਟ ਨੂੰ। ਹਾਂਜੀ। ਓਕੇ, 28 ਦਿਨ ਦਾ ਨੋਟਿਸ। 28 ਦਿਨ ਦਾ ਨੋਟਿਸ ਆ ਤਾਂ ਮੋਰ ਲਾਈਕਲੀ ਇਟਸ ਗੋਇੰ ਟੂ ਬੀ ਵੈਰੀ ਡਿਫਿਕਲਟ ਟੂ ਅਪਲਾਈ ਐਜ਼ ਅ ਮੈਰਿਡ ਕਪਲ। ਤਾਂ ਤੁਸੀਂ ਕੀ ਕਰ ਸਕਦੇ ਹੋ? ਯੂ ਕੈਨ ਅਪਲਾਈ ਐਜ਼ ਅ ਡਿਫੈਕਟੋ। ਸੋ ਤੁਸੀਂ ਆਪ ਕਹਿ ਦਿਓ ਤੁਸੀਂ ਡਿਫੈਕਟੋ, ਤੁਸੀਂ ਅਪਲਾਈ ਕਰ ਦਿਓ ਨਾ, ਤੁਸੀਂ ਡਿਫੈਕਟੋ ਦਾ ਸਰਟੀਫਿਕੇਟ ਅਪਲਾਈ ਕਰ ਦਿਓ। ਤਾਂ ਕਿਉਂਕਿ ਡਿਫੈਕਟੋ ਦਾ ਜਿਹੜਾ ਡਿਫੈਕਟੋ ਤੁਸੀਂ ਅੱਜ ਹੋਗੇ, ਮੈਰਿਡ ਤੁਸੀਂ 28 ਦਿਨਾਂ ਬਾਅਦ ਹੋਵੋਗੇ, ਤਾਂ ਤੁਸੀਂ 20 ਦਿਨ ਜੇ ਰਹਿ ਗਏ ਨੇ ਤੁਸੀਂ ਐਜ਼ ਅ ਡਿਫੈਕਟੋ ਕਪਲ ਅਪਲਾਈ ਕਰ ਸਕਦੇ ਹੋ ਤੇ ਮੈਰਿਜ ਜਿਹੜਾ ਡਿਫੈਕਟੋ ਰਜਿਸਟ੍ਰੇਸ਼ਨ ਸਰਟੀਫਿਕੇਟ ਪ੍ਰੋਵਾਈਡ ਕਰ ਸਕਦੇ ਹੋ। ਮੇਕ ਸ਼ੋਰ ਜਦੋਂ ਤੱਕ ਵੀਜ਼ਾ ਗ੍ਰਾਂਟ ਨਹੀਂ ਹੁੰਦਾ, ਡੋਂਟ ਗੈਟ ਮੈਰਿਡ। The minute you get married, you cannot be, Puneet ji, you know that. ਜੇ ਤੁਸੀਂ ਡਿਫੈਕਟੋ ਨਹੀਂ ਅਪਲਾਈ ਕੀਤਾ, ਤੁਸੀਂ ਮੈਰਿਜ ਕਰਵਾ ਲਈ, ਫਿਰ ਕੀ ਹੋਊਗਾ? ਫਿਰ ਤੁਸੀਂ ਡਿਫੈਕਟੋ ਨਹੀਂ ਰਹਿ ਸਕਦੇ। ਹਾਂਜੀ। You cannot be related to each other as a married couple. ਤਾਂ ਫਿਰ ਮੈਰਿਜ ਸੀਗੀ ਐਟ ਦਾ ਟਾਈਮ ਐਪਲੀਕੇਸ਼ਨ ਕ੍ਰਾਈਟੇਰੀਆ ਜੀ। ਤਾਂ ਜੇ ਤੁਸੀਂ ਡਿਫੈਕਟੋ ਕਰਵਾ ਲਿਆ, ਵੀਜ਼ਾ ਗ੍ਰਾਂਟ ਹੋਣ ਤੋਂ ਉਸ ਤੋਂ ਬਾਅਦ you can get married, which is considered as a natural progression of a relationship. ਜੀ। It has to be done after the grant, not before the grant. ਹਾਂਜੀ, ਬਿਲਕੁਲ ਜੀ। ਸੋ ਅਗਰ ਤੁਹਾਡੇ ਕੋਲ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ ਵੀ ਪੁੱਛ ਸਕਦੇ ਹੋ। ਸੋ ਇਹ ਪ੍ਰੋਸਪੈਕਟਿਵ ਮੈਰਿਜ ਵੀਜ਼ਾ ਕੀ ਹੁੰਦਾ? ਪ੍ਰੋਸਪੈਕਟਿਵ ਮੈਰਿਜ ਵੀਜ਼ਾ ਹੁੰਦਾ ਜੀ ਕਿ ਵੀ ਜਦੋਂ ਸਪੋਜ਼ ਕਰੋ ਹੁਣ ਜਿਵੇਂ ਕਈ ਵਾਰ ਘਰ ਦੇ ਵਿਆਹ ਧਰ ਦਿੰਦੇ ਨੇ ਜੀ, ਠੀਕ ਹੈ, ਕੋਈ ਪੋਹ ਚੜ ਗਿਆ, ਕੁਝ ਵੀ ਚੜ ਗਿਆ, ਸਾਲ ਬਾਅਦ ਵਿਆਹ ਹੋਣਾ, ਜਾਂ ਕੋਈ ਕੁੜੀ ਪੜ੍ਹ ਰਹੀ ਹੈ ਜਾਂ ਮੁੰਡਾ ਪੜ੍ਹ ਰਿਹਾ, ਉਸ ਤੋਂ ਬਾਅਦ ਕਰਾਂਗੇ। ਤਾਂ ਹੁਣ ਮੈਰਿਜ ਜਿਹੜਾ ਪਾਰਟਨਰ ਵੀਜ਼ਾ ਪ੍ਰੋਸੈਸਿੰਗ ਟਾਈਮ which is like from offshore is roughly 18 months. ਤਾਂ ਤੁਸੀਂ ਕੀ ਕਰ ਸਕਦੇ ਹੋ? ਪ੍ਰੋਸਪੈਕਟਿਵ ਮੈਰਿਜ ਵੀਜ਼ਾ ਹੁਣ ਪਾ ਸਕਦੇ ਹੋ। ਓਕੇ, ਬਟ ਇਹਦੀ ਫੀਸ ਵੀ ਉਨੀ ਆ ਤੇ ਇਹਦਾ ਪ੍ਰੂਫ, ਸਟੈਂਡਰਡ ਆਫ ਪ੍ਰੂਫ ਵੀ ਉਨਾ ਹੀ ਲੱਗ ਜਾਂਦਾ ਜੀ। ਓਕੇ, ਤਾਂ ਮੋਸਟ ਕੇਸਿਸ ਇਟ ਇਜ਼ ਨਾਟ ਆਫ ਮਚ ਯੂਜ਼,
ਬਟ ਪਰ ਤੁਸੀਂ ਪ੍ਰੋਸਪੈਕਟਿਵ ਮੈਰਿਜ ਵੀਜ਼ਾ ਨੋਟਿਸ ਦੇ ਕੇ ਕਿ ਹਾਂਜੀ ਸਾਨੂੰ ਅਸੀਂ ਆਸਟ੍ਰੇਲੀਆ ਵਿਆਹ ਕਰਾਉਣਾ ਚਾਹੁੰਦੇ ਤੇ ਕੁੜੀ ਨਾਲ ਮੈਂ ਵਿਆਹ ਕਰਾਉਣਾ ਚਾਹੁੰਦਾ, ਬਟ ਯੂ ਹੈਵ ਟੂ ਗਿਵ ਆਲ ਦਾ ਪ੍ਰੂਫਸ ਐਨੀਵੇ ਲਾਈਕ ਜੁਆਇੰਟ ਬੈਂਕ ਸਟੇਟਮੈਂਟ ਬਲਾ ਬਲਾ ਰਿਲੇਸ਼ਨਸ਼ਿਪ ਪ੍ਰੂਫ ਤਾਂ ਦੇਣਾ ਹੀ ਪਊਗਾ। ਅੱਛਾ, ਉਹ ਦੇਣੇ ਪੈਣੇ ਸਾਰੇ ਰਿਕੁਆਇਰਮੈਂਟਸ ਜੋ ਨੇ। ਹਾਂ, ਫਿਰ ਤੁਹਾਨੂੰ 9 ਮਹੀਨੇ ਦਾ ਵੀਜ਼ਾ ਮਿਲਦਾ ਤੇ ਤੁਸੀਂ ਆਸਟ੍ਰੇਲੀਆ ਆਉਂਦੇ ਹੋ ਤੇ ਫਿਰ ਵਿਆਹ ਕਰਾ ਲੈਂਦੇ ਹੋ ਤੇ ਦੈਨ ਯੂ ਦਾ ਪਾਰਟਨਰ ਵੀਜ਼ਾ ਗ੍ਰਾਂਟਡ। ਤਾਂ ਇੰਸਟੈਡ ਆਫ 2 steps it will be 3 stage process। ਓਕੇ, ਲਿਟਲ ਬਿਟ ਕੰਪਲਿਕੇਟਡ। ਸੋ ਮੈਂ ਮੇਰਾ ਪਾਰਟਨਰ ਇਮੇਜਿਨ ਕਿ ਇੰਡੀਆ ਦੇ ਵਿੱਚ ਹੈ ਨਾ, ਸੋ ਮੈਂ ਕਹਿ ਦਿੱਤਾ ਕਿ ਹਾਂ ਮੈਂ ਹੁਣ ਵਿਆਹ ਕਰਾਉਣਾ ਉਹਦੇ ਨਾਲ, ਤੇ ਉਹਨੂੰ ਪਲੀਜ਼ ਭੇਜ ਦਿਓ ਕਿਆ ਨਾ, ਉਹਨੂੰ ਭੇਜ ਦਿਓ ਨਹੀਂ, ਵੀਜ਼ਾ ਦੇ ਕੇ ਭੇਜ ਦਿਓ ਨਾ, ਪਰਸਪੈਕਟਿਵ ਵੀਜ਼ਾ ਦੇ ਕੇ। ਤੇ ਅਗਰ ਮੈਂ TR ਦੇ ਉੱਤੇ ਮੈਂ ਪਾ ਸਕਦਾ ਪਰਸਪੈਕਟਿਵ ਵੀਜ਼ਾ? ਨਹੀਂ, ਪਰਸਪੈਕਟਿਵ ਮੈਰਿਜ ਵੀਜ਼ਾ ਓਨਲੀ ਫॉर ਪਰਮਨੈਂਟ ਰੈਜ਼ੀਡੈਂਟ ਔਰ ਸਿਟੀਜ਼ਨ ਓਨਲੀ। ਓਕੇ, ਟੈਂਪਰੇਰੀ ਵੀਜ਼ਾ ਹੋਲਡਰ ਦੇ ਲਈ ਨਹੀਂ ਹੈਗੀ ਆਪਸ਼ਨ ਜੀ। ਓਕੇ, ਤਾਂ ਤੁਸੀਂ ਨਹੀਂ ਪਾ ਸਕਦੇ, ਤੁਸੀਂ ਉਹਦੇ ਵਾਲੇ ਸਾਂਭੋ ਗੱਲੇ। ਹਾਂਜੀ। ਓਕੇ, ਸੋ ਇੱਧਰ ਆਪਾਂ ਨੂੰ ਨਾ ਹੋਰ ਵੀ ਸਵਾਲ ਆਏ ਨੇ, ਫਿਰ ਤੋਂ ਦੱਸ ਦਈਏ ਕਿ ਅਗਰ ਜ਼ਿਆਦਾ ਜਾਣਕਾਰੀ ਤੁਸੀਂ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਬਾਂਸਲ ਇਮੀਗ੍ਰੇਸ਼ਨ ਇਹਨਾਂ ਦੇ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ 0406 660 960 ਦੇ ਉੱਤੇ, ਜਾਂ ਫਿਰ ਇਹਨਾਂ ਦੀ ਵੈਬਸਾਈਟ bansalimmigration.com.au ਦੇ ਉੱਤੇ ਜਾ ਸਕਦੇ ਹੋ। ਹਰਦੇਵ ਗਿੱਲ ਜੀ ਕਹਿ ਰਹੇ ਨੇ ਭਾਜੀ ਮੈਂ ਲਾਈਟ ਮੋਟਰ ਵਹੀਕਲ ਟ੍ਰੇਡ ਕੋਰਸ ਕਰਦਾ ਪਿਆ ਔਰ ਮੇਰੀ ਮੈਰਿਜ ਨੂੰ 6 ਸਾਲ ਹੋ ਗਏ ਨੇ, ਵਾਈਫ ਨੂੰ ਸਪਾਊਸ ਵੀਜ਼ਾ ਤੇ ਬੁਲਾਉਣਾ ਆ, 6 ਮੰਥ ਹੋ ਗਏ ਨੇ ਟੂਰਿਸਟ ਵੀਜ਼ਾ ਲਗਾਇਆ ਸੀ ਤੇ ਉਹ ਰਿਫਿਊਜ਼ ਹੋ ਗਿਆ, ਹੁਣ ਕਿੰਨੇ ਕੁ ਚਾਂਸਸ ਨੇ ਵੀਜ਼ਾ ਗ੍ਰਾਂਟ ਹੋਣ ਦੇ ਸਪਾਊਸ ਵਾਲੇ ਕੈਟਾਗਰੀ 'ਚ? ਹਰਦੇਵ ਜੀ ਡਿਪਾਰਟਮੈਂਟ ਥੋੜਾ ਸਟ੍ਰਿਕਟ ਹੈ ਜੀ, ਦਾ ਜਿਹੜੇ ਸਪਾਊਸ ਵੀਜ਼ੇ ਨੇ, ਸਟੂਡੈਂਟ ਡਿਪੈਂਡੈਂਟ ਜਾਂ ਟੂਰਿਸਟ ਵੀਜ਼ੇ ਨੇ, ਥੋੜੇ ਜਿਹੇ ਔਖੇ ਲੱਗ ਰਹੇ ਨੇ ਜੀ। ਬਟ ਫਿਰ ਵੀ ਆਈ ਲਵ ਟੂ ਡਿਸਕਸ ਇਨ ਪ੍ਰਾਈਵੇਟ, ਕਿਉਂਕਿ ਮੈਨੂੰ ਥੋੜੀ ਜਿਹੀ ਪਰਸਨਲ ਇਨਫੋਰਮੇਸ਼ਨ ਚਾਹੀਦੀ ਹੈ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਥੋੜਾ ਜਿਹਾ ਬੈਟਰ ਗਾਈਡ ਕਰ ਸਕਦਾ ਜੀ। ਸੋ ਵੀ ਆਰ ਮੋਰ ਦੈਨ ਵੈਲਕਮ ਟੂ ਬੁੱਕ ਅ ਫ੍ਰੀ ਅਪਾਇੰਟਮੈਂਟ ਵਿਦ ਅਸ ਐਂਡ ਵੀ ਆਰ ਹੈਪੀ ਟੂ ਗਾਈਡ ਯੂ ਥਰੂ ਜੀ। ਜੈਸਿਕਾ ਜਸ ਜੀ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਭਾਜੀ, ਆਮ ਗੋਇੰਗ ਟੂ ਅਪਲਾਈ 494 ਡਾਮਾ ਵੀਜ਼ਾ ਐਜ਼ ਅ ਰੈਸਟੋਰੈਂਟ ਮੈਨੇਜਰ ਫਰਮ ਕੇਨਜ਼ ਐਂਡ I'm in Brisbane. When should I move to Cairns and how long this gonna take to approve? 404 is very quick, so as the regional visas are in priority, that should approve between 1 to 2 months hopefully. ਤੇ ਜਦੋਂ ਅਪਰੂਵ ਹੋ ਗਿਆ you should move straight away and start working, or you should move as per the contract you submitted. ਜੀ, ਸੋ ਬਿਲਕੁਲ ਜੀ, ਇਹ ਸਨ ਸਾਡੀਆਂ ਕੁਝ ਜਾਣਕਾਰੀਆਂ ਡਿਫੈਕਟ ਤੇ ਮੈਰਿਜ ਰਜਿਸਟ੍ਰੇਸ਼ਨ ਅਤੇ ਵੀਜ਼ਾਸ ਬਾਰੇ, ਤੇ ਆਈ ਹੋਪ ਕਿ ਤੁਹਾਨੂੰ ਚੰਗੀ ਤਰੀਕੇ ਨਾਲ ਸਮਝ ਆ ਗਈ ਹੋਏਗੀ। ਤੁਹਾਡੇ ਹੋਰ ਵੀ ਸਵਾਲ ਹੋਣਗੇ ਫਿਰ ਤੋਂ ਮੈਂ ਦੱਸਦਾ ਕਿ ਤੁਸੀਂ ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ। ਸੋ ਬਾਂਸਲ ਇਮੀਗ੍ਰੇਸ਼ਨ ਇਹਨਾਂ ਦਾ ਆਫਿਸ ਹੈ ਜੀ, ਨੈਕਸਟ ਟੂ ਫਲਾਈਟ ਸੈਂਟਰ ਸਿਟੀ ਕਾਲਨ ਸਟਰੀਟ, ਲੈਟ ਮੀ ਕਿੰਨਾ ਐਡਰੈਸ 68 ਜਾਂ ਸਮਥਿੰਗ, level 8 278 ਯੈਸ, ਨਾਟ 68, 278 ਕਾਲਨ ਸਟਰੀਟ ਮੈਲਬਨ। ਸੋ ਲੈਵਲ 8 ਇੱਥੇ ਤੁਸੀਂ ਪਹੁੰਚ ਸਕਦੇ ਹੋ ਤੇ ਸਿੱਧਾ ਪਹੁੰਚ ਜਾਣ, ਆ ਕੇ ਵਾਕ ਇਨ ਕਰ ਸਕਦੇ ਨੇ। ਪਲੀਜ਼ ਅਪਾਇੰਟਮੈਂਟ ਵਿਲ ਬੀ ਬੈਟਰ, ਵਾਕ ਇਨ ਕਈ ਵਾਰ ਬਿਜ਼ੀ ਹੁੰਦੇ ਤਾਂ ਵੇਟ ਕਰਨੀ ਜ਼ਿਆਦਾ ਪੈ ਸਕਦੀ ਹੈ ਜੀ। ਹਾਂਜੀ ਬਿਲਕੁਲ ਜੀ। ਸੋ ਥੈਂਕ ਯੂ ਅਜੇ ਭਾਜੀ, ਕੋਈ ਹੋਰ ਜਾਣਕਾਰੀ ਇਹਦੇ ਨਾਲ ਦੀ ਕੁਝ ਦੇਣਾ ਚਾਹੁੰਦੇ ਹੋ, ਕੁਝ ਰਹਿ ਗਿਆ ਹੋਵੇ ਤਾਂ? ਬਸ ਇਹ ਕੁਝ ਨਹੀਂ ਹੈਗਾ ਜੀ, ਮੇਨ ਤਾਂ ਇਹ ਹੈ ਡਿਫੈਕਟੋ ਦੇ ਮੈਰਿਜ ਦੇ ਆਰ ਲੀਗਲੀ ਪ੍ਰੀਟੀ ਮਚ ਦ ਸੇਮ ਥਿੰਗ, ਦਾ ਓਨਲੀ ਡਿਫਰੈਂਸ ਇਜ਼ ਹਾਊ ਯੂ ਕੈਨ ਗੈਟ ਸੈਪਰੇਟਡ। ਹੁਣ ਜਸਟ ਗੈਟਿੰਗ ਅ ਸਰਟੀਫਿਕੇਟ ਇਜ਼ ਨਾਟ ਇਨਫ, ਯੂ ਗੋਟ ਟੂ ਪ੍ਰੂਵ ਆਲ ਦੀ ਫਰੇਮਵਰਕ ਬਿਹਾਈਂਡ ਇਟ। ਇੰਡੀਆ ਦੇ ਵਿੱਚ ਹੁਣ ਉਹ ਬੀਜੇਪੀ ਗਵਰਨਮੈਂਟ ਨੇ ਜਦੋਂ 2014 ਦੇ ਵਿੱਚ ਆਈ ਸੀ ਨਾ ਕਿ ਯੂਨੀਫਾਰਮ ਸਿਵਲ ਕੋਡ ਲੈ ਕੇ ਆਵਾਂਗੇ, ਉਹ ਲਾਗੂ ਕਰਾਂਗੇ, ਪਹਿਲਾਂ ਵੀ ਆ, ਹੁਣ ਉੱਤਰਾਖੰਡ ਦੇ ਵਿੱਚ ਲਾਗੂ ਕਰ ਦਿੱਤਾ ਉਹਨਾਂ ਨੇ। ਉਹਦੇ ਵਿੱਚ ਇਹ ਹੈ ਕਿ ਤੁਸੀਂ ਅਗਰ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ, ਯੂ ਮਸਟ ਰਜਿਸਟਰ। ਤੁਸੀਂ ਆਪਣੀ ਤਹਿਸੀਲ ਦੇ ਵਿੱਚ ਜਾ ਕੇ, ਜਿੱਥੇ ਵੀ ਤੁਸੀਂ ਆਪਣੇ ਰਜਿਸਟਰਾਰ ਕੋਲ ਜਾ ਕੇ ਤੁਸੀਂ ਰਜਿਸਟਰ ਕਰਵਾਉਣਾ ਲਿਵ ਇਨ ਰਿਲੇਸ਼ਨਸ਼ਿਪ। ਤੇ ਅਗਰ ਤੁਹਾਡੀ ਉਮਰ 18 ਤੋਂ 21 ਦੇ ਵਿਚਕਾਰ ਵੀ ਆ, 21 ਸਾਲ ਤੋਂ ਵੀ ਘੱਟ ਆ, ਤਾਂ ਤੁਹਾਡੀ ਰਜਿਸਟ੍ਰੇਸ਼ਨ ਦੀ ਕਾਪੀ ਤੁਹਾਡੇ ਪੇਰੈਂਟਸ ਨੂੰ ਵੀ ਭੇਜੀ ਜਾਏਗੀ। ਔਰ ਉੱਪਰੋਂ ਜੇ ਤੁਸੀਂ ਤੋੜ ਰਹੇ ਹੋ ਰਿਸ਼ਤਾ, ਤਾਂ ਵੀ ਜਾ ਕੇ ਦੱਸਣਾ ਕਿ ਹਾਂ ਅਸੀਂ ਤੋੜ ਰਹੇ ਹਾਂ। ਤੇ ਇਹ ਵੀ ਮਤਲਬ ਉਹ ਹੁਣ ਕਹਿ ਰਹੇ ਨੇ ਕਿ ਹੌਲੀ ਹੌਲੀ ਪੂਰੇ ਇੰਡੀਆ ਦੇ ਵਿੱਚ ਲਾਗੂ ਕਰਨੀ ਚੀਜ਼। ਤੁਹਾਡੇ ਹਿਸਾਬ ਨਾਲ ਸਹੀ ਹੈ, ਗਲਤ ਹੈ? ਮੇਰੇ ਹਿਸਾਬ ਨਾਲ ਬਹੁਤ ਗਲਤ ਹੈ। ਬਿਲਕੁਲ ਸਹੀ ਹੈ ਜੀ। ਓਕੇ, ਕਿਉਂਕਿ ਦੇਖੋ ਮੈਰਿਜ ਡਿਫੈਕਟੋ ਕੀ ਹੈ ਸਰ ਜੀ, ਆਪਾਂ ਡੈਫੀਨੇਸ਼ਨ ਮੈਂ ਸਟਾਰਟਿੰਗ ਦੇ ਵਿੱਚ ਵੀ ਦਿੱਤੀ ਸੀ, ਵਿੱਚ ਵੀ ਆਪਾਂ 2-3 ਵਾਰ ਡਿਸਕਸ ਕੀਤੀ ਹੈ। ਹਾਂਜੀ ਕੀ ਸੀਗੀ? ਉਹੀ ਹੈ ਕਿ ਮੈਰਿਜ ਸਰਟੀਫਿਕੇਟ ਦਾ ਹੀ ਨਹੀਂ ਰਜਿਸਟ੍ਰੇਸ਼ਨ ਦਾ ਯੂਨੀਅਨ ਆਫ ਟੂ ਸੋਲਸ ਵਿਦ ਐਕਸਕਲੂਜਨ ਆਫ ਆਲ ਅਦਰਸ। ਕਿੰਨੀ ਧੋਖਾਧੜੀ ਹੁੰਦੀ ਹੈ, ਲੋਕ 3-3 ਵਿਆਹ ਵੀ ਕਰਾ ਲੈਂਦੇ ਨੇ। ਹਾਂ, ਇਹ ਤਾਂ ਤਾਂ ਫਿਰ ਐਕਸਕਲੂਸਿਵਿਟੀ ਕਿੱਥੇ ਰਹਿ ਗਈ ਜੀ? ਤਾਂ ਰਜਿਸਟ੍ਰੇਸ਼ਨ ਇਨਸ਼ੋਰ ਗਾਰੰਟੀ ਲਿਵ ਇਨ। ਅਗਰ ਹੁਣ ਜਿਵੇਂ ਅੱਜ ਕੱਲ ਜੋ ਚੱਲ ਰਿਹਾ, ਜਿਵੇਂ ਬਹੁਤ ਸਾਰੇ ਕਾਲਜ ਸਟੂਡੈਂਟਸ ਨੇ, ਜੌਬਸ ਕਰਦੇ ਨੇ ਨਾ, ਬਹੁਤ ਸਾਰੇ ਕੈਜੂਅਲ ਦੇ, ਉਹ ਕੈਜੂਅਲ ਰਿਲੇਸ਼ਨ 'ਚ ਰਹਿੰਦੇ ਨੇ, ਚਾਹੇ ਉਹ 6 ਮਹੀਨੇ ਕੈਜੂਅਲ ਹੈ ਨਾ ਸਰ, ਉਹ ਕਮਿਟਮੈਂਟ ਨਹੀਂ ਨਾ ਹੈਗੀ। ਪਰ ਉਹ ਵੀ ਕਹਿੰਦੇ ਕਿ ਤੁਸੀਂ ਕੈਜੂਅਲੀ ਵੀ ਰਹਿਣਾ ਆ ਲਿਵ ਇਨ ਦੇ ਵਿੱਚ, ਚਾਹੇ ਤੁਸੀਂ 28 ਦਿਨ ਤੋਂ ਜਿਵੇਂ ਜ਼ਿਆਦਾ ਹੋਏ, ਤੁਹਾਨੂੰ ਰਜਿਸਟਰ ਕਰਾਉਣਾ ਪੈਣਾ ਆ। ਸੋ ਅਗਰ ਤੁਸੀਂ ਕੈਜੂਅਲ ਕਮੈਂਟ ਮਤਲਬ, ਕਿਉਂਕਿ ਮੈਂ ਹਿੰਦੀ ਦੇ ਵਕੀਲ ਨਹੀਂ ਹੈਗਾ, ਬਟ there is a lot of definition, like at the end of the how you put it, like living in a same house cannot make you living partners at the end of the day. You can be housemates, you can friends, you can brother, sister, cousins or whatever.
ਪਰ ਹਾਂ ਤੇ ਐਟ ਦੀ ਐਂਡ ਆਫ ਦੀ ਡੇ ਤੁਸੀਂ ਦੱਸ ਰਹੇ ਹੋ ਨਾ, ਪਰ ਜੇ ਤੁਸੀਂ ਦੂਜਿਆਂ ਨੂੰ ਦੱਸ ਰਹੇ ਹੋ ਕਿ ਮੈਂ ਰਿਲੇਸ਼ਨਸ਼ਿਪ ਦੇ ਵਿੱਚ ਆ, ਕੋਈ ਵੀ ਚੀਜ਼ ਆ, ਤਾਂ ਰਜਿਸਟ੍ਰੇਸ਼ਨ ਕਰਾਉਣ ਦੀ ਪ੍ਰੋਬਲਮ ਕੀ ਹੈ ਸਰ? ਇਟਸ ਸਟਿਲ ਅ ਕਮਿਟਮੈਂਟ, ਪੀਪਲਸ ਲਾਈਫ ਡਿਪੈਂਡਸ ਅਪਨ ਇਟ। ਕਿੰਨੇ ਕੇਸ ਹੋਏ ਨੇ ਤਾਂ ਘਰ ਰੀਅਲੀ ਮੇਰੇ ਖਿਆਲ ਨਾਲ ਰਜਿਸਟ੍ਰੇਸ਼ਨ ਦੇ ਵਿੱਚ ਆਈ ਡੋਂਟ ਸੀ ਐਨੀ ਲਾਈਕ ਹਾਊ ਇਟ ਵਿਲ ਬੀ ਇੰਪਲੀਮੈਂਟਡ, ਮਤਲਬ ਕਿ ਵੀ ਹਾਊ ਸਟ੍ਰਿਕਟਲੀ ਔਰ should be a part of the moral policing we are going together, ਮਤਲਬ ਇਹ ਵਿੱਚ ਇਹਨੂੰ ਏਜੰਡਾ ਨਾ ਬਣਾਇਆ ਜਾਵੇ, ਬਟ ਅਦਰਵਾਈਜ਼ ਇਟਸ ਮੇਰੇ ਖਿਆਲ ਨਾਲ ਇਟਸ ਵੈਲਕਮਿੰਗ ਚੀਜ਼ ਆ ਵੀ, ਵੈਲਕਮ 100% ਹੈ ਸਰ, should be registered। ਜੀ ਸੋ ਬਿਲਕੁਲ ਜੀ, ਆਈ ਹੋਪ ਕਿ ਚੰਗਾ ਲੱਗਾ ਹੋਵੇਗਾ ਅੱਜ ਦਾ ਤੁਹਾਨੂੰ ਪ੍ਰੋਗਰਾਮ। ਸੋ ਹੁਣ ਇਜਾਜ਼ਤ ਲੈਣ ਦਾ ਸਮਾਂ ਆ ਗਿਆ। ਸੋ ਥੈਂਕ ਯੂ ਅਜੇ ਭਾਜੀ ਇੱਥੇ ਆਉਣ ਲਈ, ਤੇ ਬਹੁਤ ਬਹੁਤ ਸ਼ੁਕਰੀਆ। ਫਿਰ ਆਪਾਂ ਹੋਰ ਸੈਸ਼ਨ ਲੈ ਕੇ ਇਦਾਂ ਹੀ ਵੈਨਸਡੇ ਸ਼ਾਮ ਨੂੰ ਆਉਂਦੇ ਰਵਾਂਗੇ। ਸੋ ਤੁਸੀਂ ਵੀ ਜੁੜੇ ਰਹੋ, ਸਾਰੇ ਸਰੋਤੇ ਦੇਖਦੇ ਰਹੋ ਰੇਡੀਓ ਹਾਂਜੀ, ਔਰ ਸੁਣਦੇ ਵੀ ਰਹੋ ਰੇਡੀਓ ਹਾਂਜੀ। ਥੈਂਕ ਯੂ ਅਜੇ ਭਾਜੀ, ਲੈਣੇ ਇਜਾਜ਼ਤ। ਸੋ ਦਿਸ ਇਜ਼ ਯੋਰ ਆਪਣਾ ਆਰਜੇ ਪੁਨੀਤ, ਆਲਸੋ ਨਾਓ ਸਾਈਨਿੰਗ ਆਫ। ਇੱਥੇ ਇੰਨੀ ਛੇਤੀ ਆ ਕੇ ਪੱਕਾ ਵੀ ਹੋ ਗਿਆ, ਕੀ ਜੁਗਾੜ ਲਾਇਆ ਹੈ? ਜੁਗਾੜ ਨਹੀਂ, ਇਹ ਹੈ 8 ਸਾਲਾਂ ਤੋਂ ਵੀ ਵੱਧ ਦਾ ਤਜਰਬਾ ਬੰਸਲ ਇਮੀਗ੍ਰੇਸ਼ਨ ਦਾ, ਜਿਨ੍ਹਾਂ ਨੇ ਵਧੀਆ ਕੋਰਸ ਵਿੱਚ ਐਡਮਿਸ਼ਨ ਕਰਾਈ ਅਤੇ ਫਿਰ ਮੈਨੂੰ ਪੀਆਰ ਦੀ ਰਾਹ ਵੀ ਵਿਖਾਈ। ਇੰਨਾ ਹੀ ਨਹੀਂ, ਇਹ ਸਟੂਡੈਂਟ ਵੀਜ਼ਾ, AAT ਅਪੀਲਸ, ਸਕਿਲਡ ਵੀਜ਼ਾਸ, ਪੀਆਰ, US ਵਿਜ਼ਟਰ ਵੀਜ਼ਾ ਅਤੇ ਹੋਰ ਵੀ ਕਈ ਮਾਈਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ। ਨੰਬਰ ਤਾਂ ਦੇ ਬਾਂਸਲ ਇਮੀਗ੍ਰੇਸ਼ਨ ਵਾਲਿਆਂ ਦਾ। ਹਾਂਜੀ, ਅਪਾਇੰਟਮੈਂਟ ਬੁੱਕ ਕਰਵਾਉਣ ਲਈ ਕਾਲ ਕਰੋ 0406 660 960 ਤੇ ਜਾਂ ਫਿਰ ਵਿਜ਼ਿਟ ਕਰੋ bansalimigration.com.au।